जस्ट टीवी देख रहे हो तुसी, मैं के पी सिंह टू द पॉइंट में तुहाडा सब का स्वागत करता। पांच सूबे में चोणां, पर इस वेले फोकस सब तो ज़्यादा बंगाल ते है। तो बंगाल दे विच ये कहा जा रहा कि मुद्दियां की लड़ाई होवेगी, पर इन मुद्दियां लड़ाई के उत्ते धार्मिक जिहड़ा असर है वो ज़्यादा छड्डा जा रहा, नारे लगाए जा रहे। तुहानू पता ही है किहड़े किहड़े नारे उत्ते लगते पे, मैनू दसण जरूरत नहीं, तुसी सब कुछ जानते हो। इस सब दे विचाले पूजा पाठ किए जा रहे हैं, वह सारे की आस्था होनी चाहिए, पर आस्था को सियासत के जोड़ना कितना जायज़ है, बहुत सारे सवाल है। इस विचाले सुप्रीम कोर्ट की एक सख्त टिप्पणी आई है चोन कमिश्नर से, उन्होंने भी चर्चा होनी लाजमी है। पर इन सारिया चीज़ों के विचाले जो सब कुछ घटनाक्रम हो रहा, किसान संघर्ष की चर्चा किन्नी है। किसान बंगाल पहुँच चुके हैं तो बंगाल के बीजेपी के खिलाफ प्रचार कर रहे हैं। सवाल ये महत्वपूर्ण है जिहड़ा असीं अज पुछना है, मोदी ममता लई किहड़ा चैलेंज। वड़ा सवाल इस डिबेट के जो पुछांगे, वड़ा सवाल असीं पुछांगे, सियासी दंगल विच किस लई किहड़ी जमीन तैयार करनगे किसान। इस सवाल पर बहस होगी, पैनल साडे नाल मौजूद हैगा, उन्हां तुहाडा तारफ करा रहे हैं फटाफट, तो उस तो बाद डिबेट शुरू हो जाएगी। प्रोफेसर पी एस भोगल पोलिटिकल एनालिस्ट के तौर पर साडे नाल मौजूद ने लुधियाणा तो, ये जे एन यू के पास आउट है, तो तकरीबन 30 साल का इन्हां तजर्बा है, तो इन्होंने बड़े स्टूडेंट तैयार किए हैं पोलिटिकल साइंस के, तो हुण भी हैड ऑफ डिपार्टमेंट ने यह अपने लुधियाणा कॉलेज के। तो बहुत सारे सवालों के जवाब इन्हों तो लेने लाजमी है कि पांच सूबे की चोणों के किहड़ी गिनती मिनती चलती भी, इस करके मिस्टर भोगल नूं सद्दिया। भोगल साहब बहुत स्वागत है सर तुहाडा। थैंक यू वेरी मच के पी जी, वेलकम जी। दयाल सोढी भारतीय जनता पार्टी के बुलारे ने, सीनियर वाइस प्रैजीडेंट के अहुदे ते ने, ते दयाल सोढी हरां नूं पता कि पंजाबियों की आदत की होंदी है, तो किहड़ी नब्ज़ कित्थे जाके टटोल लैंदे आ, पर दयाल सोढी हरां दी पार्टी नूं किन्ना पता हैगा, सवाल वखरा हैगा। तो दयाल सोढी तो यह सवाल समझ की कोशिश करांगे, किसान इस संघर्ष के जरिए इन्हां पांच सूबे ते किन्ना असर पहुँचा रहे हैं। दयाल सोढी तुहाडा बहुत स्वागत है सर जी। सत श्रीकाल जी। प्रितपाल सिंह बलीवाल ये कांग्रेस के बुला रहे हैं, यूथ लीडर है, तो बलीवाल साहब नूं यह सारी सियासत का पता, तो इस सब के विचाले कांग्रेस अपने स्टार प्रचारकों की सूची जारी करती है, तो उस सूची के विचाले नवजोत सिंह सिद्धू का नाम भी आता, कैप्टन अमरिंदर सिंह का नाम भी आता, तो डॉक्टर मनमोहन सिंह का नाम भी आता, जो पंजाबी चेहरों की गल आती तो जयवीर शेरगिल का नाम भी आता, तो इन्हों बंगाल भेजना है, तो कांग्रेस उतों की पालती पी है, सवाल इन्होंने तो होंगे जरूर। बलीवाल जी तुहाडा बहुत स्वागत है सर। थैंक यू जी। राजीव दारा स्वराज इंडिया हरियाणा के इंचार्ज है, पर राजीव दारा हरां इस करके सद्या क्योंकि जोगिंदर यादव हरी तो उन्होंने नाल राज्यपाल तो होर जो लीडर है कि दर्शन पाल वो सारे बंगाल पहुँच चुके हैं, तो इन्होंने पहले ही अपने किसान आगू कुछ उत्थे भेज दिते सीगे, तो कुछ ने जहाज हुण फड़ लिया, तो उत्थे जाके मोर्चा सांभ लिया, तो किसान इन्हां दे नाल किन्ने हैगे आ, तो इन्हां दी गलबात ममता नाल हो रही है जां नहीं हो रही, जां सिर्फ किसानां दे सारे ये मोदी के खिलाफ उत्थे वोट मंगणगे, ये सवाल इन्हां तों समझण की कोशिश करांगे। राजीव दारा साहब तुहाडा बहुत स्वागत है सर। सब तो पहला सवाल दयाल सोढी जी तुहाडे तों बनदा है, तुसी इस वक्त सारिया डिबेट्स दे विच बीजेपी दे जिन्ने बुलारे हैगे उन्हां ते फोकस सारा टिक जांदा, दयाल सोढी जी तुहाडे लई ममता बैनर्जी चैलेंज है, मुद्दे चैलेंज है, जां किसान दा चैलेंज है, जां तुहानूं पता है कि धर्म दे नां ते वोटां मंगांगे ते असीं जित जावांगे, दयाल सोढी जी कि चैलेंज है भी नहीं जितोंगे? देखो केपी जी, मेरा कहना यह है कि कोई भी जिहड़ी इलैक्शन है वह इलैक्शन जिथे लोकल मुद्दों से लड़ी जाती है, बाकी जो पछमी बंगाल की स्टेट के जो लोकल मुद्दे ने उत्थे जो इलैक्शन दे विच जिन्ना भी प्रचार कर रहा है वह तुहाडा सारे आपां देखदे आ कि किस तरह का प्रचार हो रहा है, और जिथे भी कोई चोण हुंदी है तां चोणां दे दौरान जिहड़े लोकल स्टेट के मुद्दे है उन्हां नूं मुख रख के चोण लड़ी जाती है। लेकिन हर एक जिहड़ी कोई भी पार्टी है, हर एक पार्टी नूं अपना जिहड़ा पूरा उत्थे जिहड़ा चोण प्रचार करन दा अधिकार है, हर मुद्दे रखने का अधिकार है। जे कोई सत्ता दे विच पार्टी है तो उन्हें अपने किए हुए कामों का लेखा जोखा लोगों को देना होंदा है कि असीं आह काम लोगों के किए ने, और जिहड़ी विरोधी पार्टी होंदी है उन्हें हमेशा ये दसना होंदा है कि जिहड़ी ये सरकार रही इन्हें आपकी सत्ता के दौरान जिहड़ा कार्यकाल सी उहदे विच किहड़े काम नहीं किए, इस करके यही वख-वख मुद्दों से जिहड़ा इलैक्शन है लड़िया जाता है। ठीक है, मुद्दों से लड़ रहे हो सर दयाल सोढी जी? हाँ बिल्कुल, इलेक्शन मुद्दों से लड़ा जा रहा है जी, इलेक्शन हमेशा ही मुद्दों से लड़ते हैं। अच्छा अच्छा ठीक है, मैं वापस आऊंगा तेरे को। बलीवाल जी, बलीवाल जी कांग्रेस दे लई बड़ा औखा वैसट बंगाल दे विच सब कुछ करना, पर कांग्रेस नूं हुण इउं लगदा पिआ किसान उत्थे तुर पिआ ते शायद साडा भी बेड़ा तर जावे। देखो गल दसां की है जी के पी जी, जो संघर्ष चल रहा ते नाल जो इलेक्शन दे दिन आ गए ने
ਤਾਂ ਇੱਕ ਤਾਂ ਗੱਲ ਬੜੀ ਕਲੀਅਰ ਦੀ ਹੈ ਕਿ ਬੀਜੇਪੀ ਵਾਲੇ ਮੰਨਣ ਨਹੀਂ ਵਾਲੇ ਤੇ ਇਹ ਮਈ ਤੱਕ ਇਸ਼ੂ ਅੱਗੇ ਪੋਸਟਪੋਨ ਹੋ ਚੁੱਕਿਆ। ਕਾਂਗਰਸ ਪਾਰਟੀ ਪੂਰੇ ਦੇਸ਼ ਦੇ ਸਭ ਤੋਂ ਇੰਡੀਆ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਤੇ ਸਾਰੀ ਜਗ੍ਹਾ ਉਹਦਾ ਸੰਗਠਨ ਖੜਾ ਹੈ ਤੇ ਇਸ ਕਰਕੇ ਅਸੀਂ ਤਾਂ ਇਲੈਕਸ਼ਨ ਲੜਨੀ ਸੀ। ਜਿੱਥੋਂ ਤੱਕ ਸਵਾਲ ਹੈ ਕਿ ਕਿਸਾਨ ਆਗੂ ਉੱਥੇ ਗਏ ਨੇ, ਸਵਾਗਤ ਹੈ। ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਹੈ, ਚਾਹੇ ਹੁਣ ਬਾਹਰ ਦੀਆਂ ਸਟੇਟਾਂ, ਕੱਲ ਆਪਣਾ ਰਾਹੁਲ ਜੀ ਨੇ ਵੀ ਉਸ ਚੀਜ਼ ਤੇ ਟਵੀਟ ਕੀਤਾ ਹੈ ਕਿ ਇੰਡੀਆ ਇਜ਼ ਨੋ ਲੋਂਗਰ ਅ ਡੈਮੋਕ੍ਰੇਟਿਕ ਕੰਟਰੀ। ਜਿਹੜੀ ਉਹ ਸਵੀਡਨ ਇੰਸਟੀਚਿਊਟ ਆਫ ਡੈਮੋਕ੍ਰੇਸੀ ਰਿਪੋਰਟ ਆਈ ਹੈ, ਉਸ ਤੇ ਕਾਫੀ ਭੜਥੂ ਪਾਇਆ ਹੈ ਕਿਉਂਕਿ ਇੱਕ ਐਰੋਕ੍ਰੇਟਿਕ ਜਿਹੜਾ ਵਰਡ ਵਰਤਿਆ ਗਿਆ ਉਹਦੇ ਵਿੱਚ ਉਹ ਬੜਾ ਗਲਤ ਲੱਗਦਾ ਹੈ ਜਦੋਂ ਦੇਸ਼ ਦੇ ਲਈ ਦੁਨੀਆ ਇਹਦੀ ਟਿੱਪਣੀ ਕਰਨ ਲੱਗਦੇ। ਸੋ ਕਿਤੇ ਨਾ ਕਿਤੇ ਜੋ ਮੈਨੂੰ ਲੱਗਦਾ ਪਿਆ ਇਸ ਵੇਲੇ ਅੰਦੋਲਨ ਠੀਕ ਦਿਸ਼ਾ ਵੱਲ ਹੈ, ਪਰ ਜਿਹੜੀ ਗੱਲ ਆ ਰਹੀ ਹੈ ਕਿ ਰਾਜਨੀਤਿਕ ਤੌਰ ਤੇ ਐਡ ਆਨਸ ਹੋ ਰਹੇ ਨੇ ਜਾਂ ਬਾਕੀ ਚੀਜ਼ਾਂ ਹੋ ਰਹੀਆਂ, ਕਿਸਾਨ ਅੰਦੋਲਨ ਉੱਥੇ ਜਾ ਰਿਹਾ ਹੈ, ਹਰੇਕ ਨੂੰ ਗੱਲ ਹੈ ਕਿ ਮੋਦੀ ਬੀਜੇਪੀ ਨੇ ਇਸ ਵੇਲੇ ਬੇੜਾ ਗਰਕ ਕਰਤਾ ਹੋਇਆ ਦੇਸ਼ ਦਾ, ਉਸਦੇ ਖਿਲਾਫ ਲੋਕੀ ਜੁਆਇੰਟਲੀ। ਬਲੇਵਾਲ ਜੀ, ਬਲੇਵਾਲ ਜੀ, ਕਿਸਾਨ ਨੁਕਸਾਨ ਤਾਂ ਨੀ ਕਰ ਦੇਣਗੇ ਕਾਂਗਰਸ ਦਾ ਜਾਂ ਫਾਇਦਾ ਕਰ? ਮੈਂ ਜਿਸ ਤਰ੍ਹਾਂ ਗੱਲ ਕੀ ਆ, ਇਸ ਤੇ ਹਜੇ ਕੋਈ ਟਿੱਪਣੀ ਕਰਨਾ ਮੈਂ ਨੀ ਠੀਕ ਸਮਝਦਾ ਕਿਉਂਕਿ ਮੈਂ ਫਿਰ ਉਹੀ ਕਹਿ ਰਿਹਾ ਕਿ ਇੰਡੀਆ ਇਜ਼ ਅ ਡੈਮੋਕ੍ਰੇਟਿਕ ਕੰਟਰੀ, ਸਾਰਿਆਂ ਨੂੰ ਆਪ ਵੀ ਗੱਲ ਰੱਖਣ ਦਾ ਅਧਿਕਾਰ ਹੈ। ਅਸੀਂ ਮੋਦੀ ਦੀ ਆਈ ਟਿੱਪਣੀ ਸਾਡੇ ਮੂੰਹ ਚੋਂ ਨੀ ਨਿਕਲ ਸਕਦੀ ਚਾਹੇ ਜੋ ਮਰਜ਼ੀ ਹੋ ਜਾਏ। ਵੈਸੇ ਤੁਹਾਡੇ ਮਨ ਚ ਕੁਛ ਹੈਗਾ ਕਹਿਣਾ ਚਾਹ ਰਹੇ ਹੋ ਤੁਸੀਂ? ਮਜਬੂਰੀ ਮੇਰੇ ਮਨ ਚ ਬਹੁਤ ਕੁਝ ਹੈ, ਪਰ ਉਹ ਮਨ ਉੱਥੇ ਤੱਕ ਹੀ ਸਹਿਮਤ ਹੈ ਕਿ ਇੰਡੀਆ ਇਜ਼ ਅ ਡੈਮੋਕ੍ਰੇਟਿਕ ਕੰਟਰੀ, ਪਰ ਦੁਨੀਆ ਕਹਿਣ ਲੱਗ ਗਈ ਇਟਸ ਨੋਟ ਅ ਡੈਮੋਕ੍ਰੇਟਿਕ ਕੰਟਰੀ। ਸੋ ਜਿਨ੍ਹਾਂ ਨੇ ਆਪ ਦੀ ਗੱਲ ਰੱਖਣੀ ਉਹ ਬੰਗਾਲ ਪਹੁੰਚ ਚੁੱਕੇ ਨੇ ਤੇ ਬੰਗਾਲ ਚ ਜਾ ਕੇ ਉਹ ਜੋ ਕਹਿ ਰਹੇ ਨੇ ਉਹ ਆਪਾਂ ਸਾਰੇ ਸੁਣ ਲਿਆ ਹੋਇਆ ਕਿ ਬੀਜੇਪੀ ਨੂੰ ਵੋਟ ਨਾ ਪਾਓ। ਠੀਕ ਠੀਕ ਪੋਗਲ ਸਾਹਿਬ, ਪੋਗਲ ਸਾਹਿਬ, ਏਜੰਡਾ ਕੀ ਹੋਣਾ ਚਾਹੀਦਾ ਇਲੈਕਸ਼ਨ ਦਾ ਇਹ ਸਾਰਿਆਂ ਨੂੰ ਪਤਾ, ਮੁੱਦੇ ਕੀ ਹੋਣੇ ਚਾਹੀਦੇ ਸਾਰਿਆਂ ਨੂੰ ਪਤਾ, ਪਰ ਮੁੱਦਿਆਂ ਨੂੰ ਪਾਸੇ ਰੱਖ ਕੇ ਮੋਦੀ ਤੇ ਮਮਤਾ ਜ਼ਿਕਰ ਹੋ ਰਿਹਾ, ਚਿਹਰਿਆਂ ਦਾ ਜ਼ਿਕਰ ਹੋ ਰਿਹਾ, ਇਹਨਾਂ ਚਿਹਰਿਆਂ ਦੇ ਵਿਚਾਲੇ ਤੇ ਧਰਮ ਦਾ ਸਹਾਰਾ ਲਿਆ ਜਾ ਰਿਹਾ, ਉੱਥੇ ਸਿਰਫ ਨਾਰੇ ਨਾਰੇ ਆ ਗੂੰਜਦੇ ਪਏ ਆ। ਪੋਗਲ ਸਾਹਿਬ, ਜੇ ਤੁਸੀਂ ਉੱਥੋਂ ਦੀ ਰਿਪੋਰਟ ਦੇਖਦੇ ਪਏ ਹੋ ਤਾਂ? ਬਿਲਕੁਲ ਬਿਲਕੁਲ, ਦੇਖੋ ਜਿਹੜੀ ਗਰਾਊਂਡ ਜ਼ੀਰੋ ਤੋਂ ਯਾਨੀ ਵੈਸਟ ਬੰਗਾਲ ਤੋਂ ਜਿਹੜੀ ਰਿਪੋਰਟ ਆ ਰਹੀ ਹੈ, ਕਿਉਂਕਿ ਮੈਂ ਉੱਥੇ ਕਾਫੀ ਇਨ ਟੱਚ ਹੈ, ਮੇਰੇ ਜਿਹੜੇ ਪੁਰਾਣੇ ਯੂਨੀਵਰਸਿਟੀ ਮੇਟ ਸੀਗੇ ਬੰਗਾਲ ਤੋਂ, ਉੱਥੋਂ ਵੀ ਮੈਨੂੰ ਇਨਪੁੱਟਸ ਮਿਲਦੀਆਂ ਰਹਿੰਦੀਆਂ। ਮੁੱਦਾ ਜਿਹੜਾ ਹੈ ਕੋਈ ਵੀ ਉਸ ਤਰ੍ਹਾਂ ਦਾ ਨਹੀਂ ਹੈ, ਸਿੱਧੋ ਸਿੱਧੀ ਜਿਹੜੀ ਪਰਸਨੈਲਿਟੀ ਕਲੈਸ਼, ਪੋਲੀਟੀਕਲ ਪਰਸਨੈਲਿਟੀ ਕਲੈਸ਼ ਹੋ ਰਿਹਾ ਹੈ, ਮਮਤਾ ਬੈਨਰਜੀ ਔਰ ਨਰਿੰਦਰ ਮੋਦੀ ਦਾ ਜਿਹੜਾ ਹੈ ਉੱਥੇ ਇੱਕ ਮੈਚ ਬਣਾਇਆ ਜਾ ਰਿਹਾ ਹੈ ਉਸ ਕੰਪੀਟੀਸ਼ਨ ਦੇ ਵਿੱਚ। ਸੋ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਔਰ ਜੋ ਥੱਲੇ ਗਰਾਊਂਡ ਰਿਐਲਿਟੀ ਹੈ ਕਿ ਮੁੱਦੇ ਇੱਕ ਪਾਸੇ ਹੋ ਚੁੱਕੇ ਨੇ, ਬੀਜੇਪੀ ਦਾ ਸਾਰਾ ਜ਼ੋਰ ਲੱਗਿਆ ਹੋਇਆ ਕਿ ਕਿਸ ਤਰੀਕੇ ਨਾਲ ਮਮਤਾ ਨੂੰ ਟਾਰਗੇਟ ਕਰਕੇ ਤ੍ਰਿਣਮੂਲ ਕਾਂਗਰਸ ਨੂੰ ਸੱਤਾ ਤੋਂ ਬਾਹਰ ਕਰਨਾ। ਪੋਗਲ ਸਾਹਿਬ, ਥੋੜਾ ਜਿਹਾ ਸਰ ਮੈਨੂੰ ਦੱਸ ਦਿਓਗੇ, ਮੈਨੂੰ ਪਤਾ ਨਹੀਂਗਾ ਦੇਸ਼ ਦੇ ਵਿੱਚ ਸਰ ਕਿੰਨੀਆਂ ਮਹਿਲਾ ਮੁੱਖ ਮੰਤਰੀ ਹੈ ਇਸ ਵੇਲੇ? ਮਹਿਲਾ ਮੁੱਖ ਮੰਤਰੀ ਜਿਹੜੀ ਹੈ ਇੱਕ ਤ੍ਰਿਣਮੂਲ ਕਾਂਗਰਸ ਤੇ ਮਮਤਾ ਬੈਨਰਜੀ ਮੇਨ ਹੈ। ਤੇ ਸਰ ਮਮਤਾ ਬੈਨਰਜੀ ਨੂੰ ਹਰਾਉਣ ਦੇ ਲਈ ਪੀਐਮ ਸਾਹਿਬ ਦਾ ਜ਼ੋਰ ਲੱਗਿਆ ਪਿਆ ਜੀ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਸਰ ਇੱਕ ਸੀਐਮ ਨੂੰ ਹਰਾਉਣ ਦੇ ਲਈ ਪੀਐਮ ਨੇ ਜ਼ੋਰ ਲਾਇਆ ਹੋਇਆ। ਪੋਗਲ ਸਾਹਿਬ, ਰਾਣਾ ਜੀ, ਜੇ ਇੱਕ ਦੇਸ਼ ਦਾ ਗ੍ਰਹਿ ਮੰਤਰੀ ਹੈਦਰਾਬਾਦ ਮਿਊਂਸਪਲ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਇਲੈਕਸ਼ਨਾਂ 'ਚ ਕੈਨਵੇਸਿੰਗ ਕਰ ਸਕਦਾ, ਤਾਂ ਕੋਈ ਹੈਰਾਨੀ ਦੀ ਗੱਲ ਨਹੀਂ ਹੈਗੀ ਕਿ ਬੰਗਾਲ ਦੇ ਮੁੱਖ ਮੰਤਰੀ ਨੂੰ, ਇੱਕ ਮਹਿਲਾ ਮੁੱਖ ਮੰਤਰੀ ਨੂੰ ਹਰਾਉਣ ਵਾਸਤੇ ਪ੍ਰਾਈਮ ਮਿਨਿਸਟਰ ਦਾ ਔਰ ਸਾਰੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ ਹੋਵੇ ਔਰ ਉਹਦਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਤੱਕ ਕੀਤਾ ਜਾਵੇ, ਕੋਈ ਹੈਰਾਨੀ ਦੀ ਗੱਲ ਨਹੀਂ, ਕਿਉਂਕਿ ਬੀਜੇਪੀ ਦੀ ਜਿਹੜੀ ਸਟਾਈਲ ਆਫ ਫੰਕਸ਼ਨਿੰਗ ਹੈ, ਜਿਹੜੀ ਉਹਨਾਂ ਦੀ ਪੋਲੀਟਿਕਸ ਹੈ, ਉਹ ਅਸੀਂ ਪਰਸਨਸ ਨੂੰ ਟਾਰਗੇਟ ਕਰਦੇ ਹਾਂ, ਕਮਿਊਨਿਟੀਜ਼ ਨੂੰ ਟਾਰਗੇਟ ਕਰਦੇ ਹਾਂ, ਜਿੱਥੇ ਕਿਤੇ ਵੀ ਕੋਈ ਵੰਡ ਪਾਈ ਜਾ ਸਕਦੀ ਹੋਵੇ ਉਸ ਨੂੰ ਕਰਦੇ ਹਾਂ, ਤੇ ਉਸ ਤਰੀਕੇ ਨਾਲ ਉਹ ਚੱਲ ਰਹੇ ਨੇ। ਠੀਕ ਹੈ ਸਰ, ਵਾਪਸ ਆਉਂਗਾ ਸਰ, ਵਾਪਸ ਆਉਂਗਾ। ਅਰਜੀਤ ਗੁਦਾਰਾ ਸਾਹਿਬ, ਅਰਜੀਤ ਗੁਦਾਰਾ ਸਾਹਿਬ, ਸਾਰੇ ਕਿਸਾਨ ਲੀਡਰ ਉੱਥੇ ਪਹੁੰਚ ਕੇ ਜਾ ਕੇ ਸਰ ਤੁਹਾਡੇ ਬਾਰੇ ਇੱਕੋ ਚਰਚਾ ਵੱਡੀ ਸਰ, ਮੈਂ ਉਹ ਸਿੱਧਾ ਸਵਾਲ ਉਹੀ ਲੈ ਰਿਹਾ, ਉਹ ਕਹਿੰਦੇ ਬੀਜੇਪੀ ਨੂੰ ਹਰਾਉਣਾ ਤੁਸੀਂ ਤੇ ਮਮਤਾ ਬੈਨਰਜੀ ਨੂੰ ਜਿਤਾਉਣਾ, ਪਰ ਤੁਹਾਡੇ ਲੀਡਰ ਵਾਰ ਵਾਰ ਇਹ ਡਿਨਾਈ ਕਰਦੇ ਪਏ ਸੀ ਕਿਸੇ ਨੂੰ ਜਿਤਾਉਣ ਨਹੀਂ ਜਾ ਰਹੇ, ਅਸੀਂ ਬੀਜੇਪੀ ਦੇ ਐਂਟੀ ਵੋਟ ਮੰਗ ਰਹੇ ਹਾਂ। ਗੁਦਾਰਾ ਸਾਹਿਬ, ਤੁਹਾਡਾ ਟੇਕ? ਕੇਪੀ ਜੀ, ਜੋ ਕਹਿ ਰਹੇ ਨੇ ਉਹਦੇ ਵਿੱਚ ਸੱਚਾਈ ਹੈ ਕਿ ਸਿਰਫ ਬੀਜੇਪੀ ਨੂੰ ਹਰਾਓ ਨਾਰਾ ਲੈ ਕੇ ਗਏ ਨੇ ਅੱਜ, ਹੈਸ਼ਟੈਗ ਬੀਜੇਪੀ ਨੋ ਵੋਟ ਫੋਰ ਬੀਜੇਪੀ ਲਗਾਤਾਰ ਦਿਨ ਭਰ ਟ੍ਰੈਂਡ ਕੀਤਾ ਟੌਪ ਤੇ, ਇਹੀ ਉਹਨਾਂ ਤੇ ਇਸੇ ਤਰ੍ਹਾਂ ਕਿਸਾਨ ਮੂਵਮੈਂਟ ਨੂੰ ਸਪੋਰਟ ਕਰਨ ਵਾਲੇ ਉਹਨਾਂ ਨੂੰ ਚਲਾਇਆ। ਦੂਜਾ, ਤੁਸੀਂ ਧਰਾਤਲ ਦੀ ਜੇ ਗੱਲ ਕਰੋ, ਉੱਥੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਈ ਤੇ ਜਿਹੜੀ ਸਭਾ ਹੋਈ ਕਲਕੱਤਾ ਦੇ ਵਿੱਚ, ਉਹਦੇ ਚ ਤੁਸੀਂ ਵੇਖ ਲਓ ਕੌਣ ਬੰਦੇ ਨੇ, ਹੈਨਾ? ਉਹਦੇ ਚ ਤਾਂ ਸਾਰੇ ਰੰਗਾਂ ਦੇ ਬੰਦੇ ਨੇ ਬੀਜੇਪੀ ਤੋਂ ਇਲਾਵਾ, ਤੇ ਉਹ ਕਿਸਾਨ ਮੂਵਮੈਂਟ ਦੇ ਬੰਦੇ ਨੇ। ਇਸ ਕਰਕੇ ਉਹਨਾਂ ਸਾਰਿਆਂ ਦੀ ਗੱਲ ਇਹ ਕਿ ਬੀਜੇਪੀ ਨੂੰ ਹਰਾਓ, ਅੱਗੇ ਵੋਟ ਕਿਹਨੂੰ ਪਾਣੀ ਹੈ ਉਹਦੇ ਖਿਲਾਫ, ਇਹ ਉਹਨਾਂ ਨੇ ਕੁਛ ਨਹੀਂ ਕਿਹਾ। ਤੇ ਵਿਵਹਾਰ ਦੇ ਵਿੱਚ ਵੀ ਬਿਲਕੁਲ ਉਹੀ ਹੈਗਾ, ਜੇ ਤੁਸੀਂ ਪ੍ਰੈਸ ਕਾਨਫਰੰਸ ਵੇਖੋਗੇ ਉਹਦੇ ਚ ਜਿਹੜੇ ਕਿਸਾਨ ਲੀਡਰ ਬੈਠੇ ਸੀ ਉਹਨਾਂ ਨੂੰ ਵੇਖੋਗੇ, ਉਹਨਾਂ ਦੀ ਡਿਫਰੈਂਟ ਡਿਫਰੈਂਟ ਤਰ੍ਹਾਂ ਦੀ ਆਈਡੀਓਲੋਜੀਕਲ ਪੋਜੀਸ਼ਨਸ ਹੋਣੀਆਂ, ਪੋਲੀਟੀਕਲ ਪਾਰਟੀਆਂ ਨਾਲ ਐਫੀਲੀਏਸ਼ਨਸ ਵੀ ਹੋ ਸਕਦੀਆਂ ਨੇ, ਪਰ ਉਹ ਕਿਸਾਨ ਮੂਵਮੈਂਟ ਦੇ ਨਾਤੇ ਉੱਥੇ ਗਏ ਨੇ। ਅੱਜ ਜਿਹੜੀ ਪ੍ਰੈਸ ਕਾਨਫਰੰਸ 'ਚ ਹਰ ਬੰਦਾ ਕਿਸਾਨ ਲੀਡਰ ਦੇ ਨਾਤੇ ਬੈਠਾ ਸੀ, ਕਿਸਾਨ ਲੀਡਰ ਦੇ ਨਾਤੇ ਗੱਲ ਕਰ ਰਿਹਾ ਸੀ, ਤੇ ਉੱਥੇ ਕੋਈ ਕਿਸੇ ਪਾਰਟੀ ਦੀ ਗੱਲ ਨਹੀਂ, ਸਿਵਾਏ ਇਸ ਤੋਂ ਕਿ ਬੀਜੇਪੀ ਨੂੰ ਇਸ ਕਰਕੇ ਹਰਾਓ
कि साढ़े देश दे पॉलिटिकल पार्टियां नू वोट दी ही गल समझाण लग पई, इस तो अलावा नहीं। ते 100 दिन हो चले ने, सरकार दे कन ते जूं भी नहीं रेंग रही। 22 तरीक नू इन्हां ने एक शर्त रखती, ਉਹਨੂੰ ਪ੍ਰਪੋਜ਼ਲ ਇਹਨਾਂ ਨੇ ਕਿਹਾ ਜਿਹੜਾ ਬੇਮਾਨੀ ਸੀਗਾ, ਕਿਉਂਕਿ ਸੁਪਰੀਮ ਕੋਰਟ ਪਹਿਲਾਂ ਹੀ ਸਟੇ ਕਰ ਚੁੱਕਿਆ ਸੀ। ਉਸ ਤੋਂ ਇਹਨਾਂ ਨੇ ਕਿਹਾ ਜੇ ਮੰਨੋਗੇ ਤੇ ਆ ਜਾਓ, ਨਹੀਂ ਤਾਂ ਨਹੀਂ। ਇਸ ਤਰ੍ਹਾਂ ਦੀ ਸੰਵੇਦਨਹੀਨ ਸਰਕਾਰ ਹੋਵੇ, ਇਸ ਤਰ੍ਹਾਂ ਦੀ ਸੰਵੇਦਨਹੀਨਤਾ ਨਾਲ ਪਾਰਟੀ ਰਾਜਨੀਤੀ 'ਚ ਬੈਠੀ ਗੱਲ ਕਰਦੀ ਹੋਵੇ, ਤੇ ਜੇ ਕਿਸਾਨ ਹੋਣ 'ਚ ਮਜ਼ਦੂਰ ਹੋਣ, ਉਹਨਾਂ ਕੋਲ ਇਸ ਤੋਂ ਇਲਾਵਾ ਕੋਈ ਚਾਰਾ ਹੀ ਨੀਗਾ। ਇਸ ਕਰਕੇ ਬੀਜੇਪੀ ਦੇ ਖਿਲਾਫ਼ ਜਾ ਕੇ ਉੱਥੇ ਕੰਪੇਨ ਕਰਨਾ ਕਿ ਬੀਜੇਪੀ ਨੂੰ ਵੋਟ ਨਾ ਪਾਓ, ਕਿਸਾਨ ਮੂਵਮੈਂਟ ਦੀ ਜ਼ਰੂਰਤ ਵੀ ਹੈ ਤੇ ਮਜਬੂਰੀ ਵੀ ਹੈ, ਸਿਰਫ ਉਹਨਾਂ ਦੀ ਨਹੀਂ। ਠੀਕ ਹੈ ਠੀਕ ਹੈ, ਇਸ ਦੇਸ਼ ਦੀ ਜਨ ਜਨ ਦੀ ਆਵਾਜ਼। ठीक ठीक है सर, मैं एक छोटा ब्रेक लेना सर, ब्रेक तो वापस आऊँगा। मौजूदा सियासत से इस किसान संघर्ष का कितना असर होगा, केंद्र सरकार वो डेडलॉक तोड़ेगी कि नहीं तोड़ेगी, बहुत सारे सवाल है। पर चोणों तो पहला संभावना घट लगती है, किसान लीडर ये गल कह रहे हैं, पर उस सब के बावजूद वो आपका मोर्चा उन्होंने सामभ लिया उत्थे जाके, पर किसानों का बंगाल के कितना असर हैगा, ये बहुत वड्डा सवाल है। इस सवाल को एड्रैस करना लाजमी है, क्योंकि सारिया पोलीटिकल पार्टियां भी रणनीति उस हिसाब से तैयार कर लग पी कि किसानों की हमायत के नाल उन्होंने कुछ मिल जाए। तो बीजेपी कहती है इन्हों के पिछे सियासत लगी हुई है किसानों पिछे। हुण सवाल यह है बीजेपी के खिलाफ जिहड़ियां विरोधी धिर की वह एकजुट है, सवाल भी बड़ा महत्वपूर्ण है। तो कल्ला मोदी ही सारियां नूं क्यों दिसदा पिया, वापस आ रहा सियासी दंगल विच किस लई कि जमीन तैयार करनगे किसान। दयाल सोढ़ी जी, दयाल सोढ़ी जी, हमेशा तुसीं इह गल कहिंदे हो मोदी है तो मुमकिन है। दयाल सोढ़ी जी, मोदी साहब बहुत वड्डा चेहरा ने, बीजेपी उन्हां ते रिलाई करदी है हर इलैक्शन दे विच। सर ये जित हार मोदी साहब की जित हार होगी, दयाल सोढ़ी जी? देखो केपी सिंह जी, गल इस तरह है कि जिस तरह देखो प्रधानमंत्री जी की तुसीं गल कीती है कि इलैक्शन दे विच जाके उत्थे संबोधन करना, देखो एक राजनीति दे विच जे अज मोदी साहब प्रधानमंत्री बने ने ते भारतीय जनता पार्टी ने एक ओ जे आपां देखिए वर्कर दे तौर ते भी उन्हां दा चोणां दे विच काम करना, मैं समझदा कि पार्टी लई हर पार्टी का कोई भी जिहड़ा लीडर है वह दिन रात काम करदा चोणां च अपनी पार्टी नूं जिताउण लई। दूजी गल जिस तरह तुसीं कीती है कि मैं तुहानूं इक गल दस दिआं कि जिस तरह पछमी बंगाल दे विच मेरी गल ते तुहानूं जवाब ही नहीं दे रहे तुसीं। मैं तो बड़ा सदा मैं दयाल सोढ़ी जी, मेरे सवाल बड़े सौखे होंगे सर, मैंने औखा सवाल नहीं आता सर, मैं तो सिंपल सवाल तुम कर रहे हैं, जित हार मोदी साहब की जित हार होगी? दयाल सोढ़ी जी घबरा क्यों रहे हो सर, कह दो ना जित हार क्यों नहीं बोलते पे तुम? मैं घबरा नहीं रहा जी, देखो कोई भी जी पार्टी है जिहदी भी सरकार बनती है जित होंगी है, जिहदी नहीं सरकार बनती वह पार्टी की हार होंगी है। सर बीजेपी की बीजेपी पार्टी की जित हार मनी जाऊगी या मोदी साहब की जित हार मनी जाऊगी, आप पहले क्लीयर कर लीजिए ना सर। देखो मैं तुहानूं पहला क्लीयर कीती है कि एक जिहड़ी भारतीय जनता पार्टी है किसी एक व्यक्ति की पार्टी नहीं है, इहदे विच जे जित हुंदी है तां पार्टी की हुंदी है, जे हार हुंदी है उह वी पार्टी दी। चलो ये ठीक, ये बड़ा वैलिड पॉइंट तुसीं चक्किया गुदारा साहब, एक व्यक्ति की पार्टी नहीं हैगी, तुसीं मोदी साहब कहते रहने, तुसीं बीजेपी बीजेपी क्यों नहीं करते? तुसीं मैं कहने मोदी साहब ने गलत फैसले किए, तुसीं ये कहने मोदी साहब किसानों के विरोधी है, मोदी साहब ममता के विरोधी है। सर बीजेपी वो कह रही एक व्यक्ति की पार्टी नहीं हैगी, गुदारा साहब केपी जी दो गल्लां ने तुहाडी गल दे विच, जदों असीं किसान मूवमेंट दी ते किसानां दे खिलाफ जिहड़े तीन कानून आए ने कॉरपोरेट नूं फेवर करन वाले, सरकार लैके आई उह सरकार नूं लीड करदे ने मोदी साहब, इह उहनां दा पार्टी दा या सरकार दे विच जिहड़ा हुण पिछले सालां तों नज़र आ रिहा है उह इह कि इक्को ही बंदा है जिहड़ा फैसला करदा है ते बाकी उहनूं फॉलो करदे ने। इहदे बहुत सारे उदाहरण मिलदे ने जिथे गल इह हुंदी है कि सामूहिक नेतृत्व हुंदा है, सामूहिक जिम्मेदारी हुंदी है कैबिनेट दी, इतने तो बहुत सारे मामलों में सरकार उस तो भी पासे हटके गल करती नजर बहुत साफ साफ आती है, ये आप बार बार वेखे है। दूजे पास आप गल करिए पार्टी कले दिसदे ने, नहीं कले नहीं दिसदे, काफी हद तक एक दूजा बंदा होर दिसदा, अमित शाह भी दिसदे ने, यह दोवां की जोड़ी दिसदी है। और नड्डा साहब का जिक्र तो मैं नहीं सुनता पार्टी विच भी, पर यह दोवां की गल चलती है। हुण तक का जिहड़ा इतिहास रहा है जिहदे विच बीजेपी आपकी जित नूं या हार नूं जिस तरह पेश करती है उहदे मुताबिक जित होएगी तो मोदी साहब की होएगी, हार होएगी तो पार्टी की होएगी, इस तरह करती रही है। बाकी गल जिहड़ा बंदा जिहड़ी पॉलिसीज नूं जिहड़ी विचार नूं तय कर रहा हुंदा है उह ते उहदे विचार उहदी सारी गलबात बाकी समाज वास्ते नुकसानदेह हुंदी है, स्वाभाविक उस ते बारे गल हुंदी है। ठीक ठीक, मोदी साहब जदों बोलदे ने एमएसपी है, एमएसपी रही है और रहेगी, ये झूठ दा मोदी साहब बोलदे ने। ठीक ठीक, हुण जदों झूठ मोदी साहब बोलण ते फिर उहनां बारे गल क्यों ना कीती जावे। ठीक ठीक है सर, ठीक है वापस आऊंगा। बलीवाल जी, गांधी परिवार तकरीबन सारा ही उत्थे जा रहा है सर, स्टार प्रचारकों की सूची तुहाडी मेरे को पई है,
प्रियंका गांधी, सोनिया गांधी, राहुल गांधी, इस तो बाद कैप्टन अमरिंदर सिंह, नवजोत सिंह सिद्धू, सारे चेहरे है सर, जो साबका मुख्यमंत्री वो भी सारे जा रहे हैं। सर ये जित हार जे कांग्रेस कुछ गेन करती है तो गांधी परिवार की जित होगी जां कांग्रेस का गेन मनिया जाऊगा, इनू लैफ्ट का गेन मनिया जाऊगा, किंदा गेन मनिया जाऊगा, ये आप भी ये क्लीयर कर लिए सर। बलीवाल जी देखो देखो गल है जी, कांग्रेस पार्टी आपके आप पार्टी है, गांधी परिवार इस वे लीड कर रहे हैं ते जो जिम्मेदारी है गांधी परिवार की नहीं कांग्रेस पार्टी की कलैक्टिवली होंगी है। जितों तक बीजेपी का सवाल है इन्होंने स्टेटा के बंगाल में छड़ के चार स्टेटा के इन्होंने को फेस ही है नहीं गा कोई सीएम का, कौन होगा ना, ये केरला च कितने स्टैंड करते ना, तमिलनाडु च करते ना, पौंडेचेरी च करते, मैं तो ईवन कहना बंगाल के भी नहीं करते, आसाम के थोड़ी बहुत इन्हों फाइट हैगी उ भी ये पिछले चलते पे ने। सो बेसिकली ये कह रहे हैं कि बीजेपी की हारूगी, वैसे तो यह कहते हैं डबल इंजन। बलीवाल जी, बलीवाल जी, बलीवाल जी, बलीवाल जी, तुसी कह रहे हो बंगाल में भी तुम्हें बीजेपी नहीं लगती गी सर, तुहाडा कोई वड्डा चेहरा मैं तो हजे तक दिखा नहीं उ सर बंगाल में गया हो, जो गया तो कोई दस दो सर। देखो साढ़े उत्थे लीडर ऑफ द पार्टी जिहड़े हैगे ने अधीर रंजन चौधरी उत्थों दे स्टेट प्रेजिडेंट ने, ਉਹ ਇਸ ਚੀਜ਼ ਨੂੰ ਲੀਡ ਕਰਦੇ ਪਏ ਨੇ, ਹਜੇ ਤਾਂ ਨੋਮੀਨੇਸ਼ਨ ਸ਼ੁਰੂ ਹੋਈਆਂ ਨੇ, ਉਹ ਤੋਂ ਬਾਅਦ ਸਾਰਾ ਕੰਮ ਪ੍ਰੋਜੈਕਟਿਡ ਹੋਊਗਾ। ਉੱਥੇ ਅਸੀਂ ਲੈਫਟ ਤੇ ਕੀ ਕਹਿੰਦੇ ਆ ਕਾਂਗਰਸ ਪਾਰਟੀ ਰਲ ਕੇ ਚੋਣਾਂ ਲੜਦੀ ਹੈ। ਸੋ ਜੋ ਰੈਲੀ ਡਿਸਾਈਡ ਹੋਣਗੀਆਂ, ਜਿਹੜਾ 30 ਸਟਾਰ ਪ੍ਰਚਾਰਕਾਂ ਨੇ ਤੁਸੀਂ ਸੂਚੀ ਦਾ ਨਾਮ ਵੀ ਲਿਆ, ਮੈਂ ਇੱਕ ਗੱਲ ਹੋਰ ਇਹ ਚ ਐਡ ਆਨ ਕਰਨਾ ਚਾਹੁੰਦਾ, ਅੱਜ ਦੀ ਡੇਟ ਉੱਥੇ ਮੁੱਦੇ ਕੀ ਨੇ, ਉੱਥੇ ਜੋ ਕਿਸਾਨ ਯੂਨੀਅਨ ਲੈ ਕੇ ਗਈ ਆ ਉਹ ਮੁੱਦਾ ਨਹੀਂ, ਉੱਥੇ ਉਹ ਪੋਲਰਾਈਜੇਸ਼ਨ ਕਰ ਰਹੇ ਹਿੰਦੂ ਮੁਸਲਮਾਨ ਦੀ, ਜੋ ਬੇਸਿਕਲੀ ਆ ਇਹਨਾਂ ਦੇ ਏਜੰਡੇ ਤੇ ਆ। ਉੱਥੇ ਲੋਕਾਂ ਦਾ ਏਜੰਡਾ ਜੀਡੀਪੀ ਆ, ਗੈਸ, ਡੀਜ਼ਲ, ਪੈਟਰੋਲ, ਉਦੋਂ ਬਾਅਦ ਏਜੰਡਾ 15 ਲੱਖ ਰੁਪਈਆ, ਉਦੋਂ ਬਾਅਦ ਏਜੰਡਾ ਨੌਕਰੀਆਂ ਦਾ, ਉਦੋਂ ਬਾਅਦ ਇਕਨੋਮਿਕ ਕ੍ਰਾਈਸਿਸ ਦਾ, ਜਿਹੜੇ ਬੇਸਿਕਲੀ ਉੱਥੋਂ ਦੀ ਦਿੱਕਤ ਹੈਗੀ ਆ ਲੋਕਾਂ ਨੂੰ, ਉਹਦੇ ਨਾਲ ਉਹ ਖੇਲਦੇ ਪਏ ਨੇ। ਬਲੀਵਾਲ ਜੀ, ਬਲੀਵਾਲ ਜੀ, ਬਲੀਵਾਲ ਜੀ, ਜਿਹੜੀ ਪਹਿਲਾਂ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਸਵਾਲ ਕੀਤਾ ਸੀ ਨਾ ਬਲੀਵਾਲ ਜੀ, ਵੀ ਤੁਹਾਡੇ ਮਨ ਵਿੱਚ ਕੀ ਆ, ਉਹ ਮਨ ਵਾਲੀ ਗੱਲ ਤੁਸੀਂ ਹੁਣ ਦੱਸੀ ਆ ਸਰ, ਵੀ ਕਿਸਾਨ ਉੱਥੇ ਏਜੰਡਾ ਨਹੀਂ ਹੈਗਾ, ਏਜੰਡੇ ਉੱਥੇ ਹੋਰ ਆ, ਮੁੱਦੇ ਉੱਥੇ ਹੋਰ ਆ। ਬਲੀਵਾਲ ਜੀ ਹੁਣ ਤੁਸੀਂ ਕਲੀਅਰ ਕੀਤਾ। ਮੈਂ ਕਿਸਾਨੀ ਏਜੰਡਾ ਇਹ ਇਹ ਕਰਕੇ ਕਹਿ ਰਿਹਾ ਕਿ ਉੱਥੇ ਕਾਫੀ ਹੱਦ ਤੱਕ ਖੇਤੀ ਹੁੰਦੀ ਆ ਆਪਣੀ ਚਾਹ ਪੱਤੀ ਦੀ, ਚਾਹ ਦੀ ਖੇਤੀ ਵਾਲੇ ਬੇਸਿਕਲੀ ਕਾਰਪੋਰੇਟ ਹਾਊਸਿਸ ਵੀ ਬੈਠੇ ਨੇ। ਮੈਂ ਕਹਿ ਰਿਹਾ ਕਿਸਾਨ ਆਗੂ ਗਏ ਨੇ ਉੱਥੇ ਜਾ ਕੇ, ਆਪਦਾ ਸ਼ਕਤੀ ਪ੍ਰਦਰਸ਼ਨ ਵੀ ਕਰ ਰਹੇ ਨੇ, ਲੋਕਾਂ ਨੂੰ ਉਤਸ਼ਾਹਿਤ ਵੀ ਕਰ ਰਹੇ ਆ, ਪਰ ਉਹ ਹਿੰਦੂ ਮੁਸਲਮਾਨ ਦੀ ਜਿਹੜੀ ਗੇਮ ਆ ਨਾ ਉਹਦੇ ਵਿੱਚ ਉਲਝਦੇ ਦੀਦੇ। ਠੀਕ ਠੀਕ ਹੈ ਭੁਗਲ ਸਾਹਿਬ, ਚਾਹ ਪੱਤੀ ਦੀਆਂ ਸਿਆਸੀ ਪੱਤੀਆਂ ਫੈਸਲਾ ਕਰਨਗੀਆਂ ਜਾਂ ਕਿਸਾਨਾਂ ਦਾ ਖੇਤੀ ਏਜੰਡਾ ਫੈਸਲਾ ਕਰੂਗਾ? ਭੁਗਲ ਸਾਹਿਬ देखो इस कोई दो राय नहीं कि वैसट बंगाल के जोड़े उतों के लोकल इशूज ने उन्हों का बहुत व्डा रोल उत्थे रहेगा उन्होंने चुनावों के लोकल इशूज डोमीनेट करे। लेकिन असं ये नहीं कह सकते कि किसान अंदोलन का प्रभाव नहीं पेगा, क्योंकि किसान लीडर जोड़े उत्थे गए ने, किसान अंदोलन के जोड़े उत्थे रिप्रजेंटेटिव गए ने, हूँ केवल किसानी दस्या की ही नुमाइंदगी नहीं करते, वो देश के दे सामने जोड़े व्डे सवाल जोड़े है, देश की अर्थव्यवस्था का डावाडोल होना, देश के जोड़ा है लोकतंत्र। भुगल साहब मेरे सामने भुगल साहब थोड़ा जहाँ सू एड ऑन कर लेना चाहिए, कांग्रेस के बुलारे ने जिस तरीके टिप्पणी की है उतो मैं इं लगता है कि कंज्यूमर पासे रख के चलते पे है, सिर्फ प्रोड्यूसर का मसला खड़ा करके मैं लगता है ये भी असं गुमराह कर रहे हैं लोगों को, कंज्यूमर का मसला बहुत वड्डा सर इन्हां खेती कानूनां नाल जुड़िया होया दा मसला है। और वैसट बंगाल दे विच जिहड़ा हैगा ये इकोनॉमिक इशूज जिहड़े ने उह हमेशा बहुत ज्यादा डोमीनेट करते रहे ने उत्थों दे चुनावों दे विच, और हुण भी डोमीनेट करनगे नो डाउट। लेकिन जिस तरह मैं कहा कि किसानां दे अंदोलन का प्रभाव उत्थे कुछ ना कुछ जरूर पेगा, असीं उहनूं डिस्काउंट नहीं कर सकते कि उन्हां दा कोई प्रभाव नहीं पेगा, वो एक ऑल इंडिया सेंटीमेंट जिहड़ा इस वेले सरकार दे खिलाफ चलिया होया उसकी नुमाइंदगी करते हैं, और वो सारे वैल्यू सिस्टम उस चोन जिहड़ी सारी दंगल है उहदे च लैके जांदे। ठीक भुगल साहब, भुगल साहब एक बलीवाल जी ने एक सवाल यह भी खड़ा किया ना पोलराइजेशन वाला, किसानों का मुद्दा इस पोलराइजेशन से इस ध्रुवीकरण से भारू पै सकता या नहीं पै सकता? मेरा सवाल तो बड़ा साधारण है सर। देखो पोलराइजेशन नू कुछ हद तक वो काउंटर करने की कोशिश करनगे, क्योंकि जिहड़ा मसला है जां जिहड़े किसानी चेहरे ने वो एक यूनिफाइड जिहड़ा है इंडियन फेस प्रेजेंट कर रहे हैं जिहदे विच कोई कम्यूनल बायस नहीं हैगा। लेकिन जिहड़ा सारी दी सारी बीजेपी दी स्ट्रैटेजी है वो उस चीज़ नू लगी हुई है, उस पासे नू उस नू तोड़न दी हमेशा हर कोशिश करनगे, तो वो कितना कामयाब रहिंदे आ कितना नहीं रहिंदे तां समां दस्सेगा, लेकिन कुछ हद तक किसानी अंदोलन नू काउंटर करन दे विच कामयाब हो सकदा। ठीक है बलीवाल जी, एक मिनट आ रहा है सर, एक मिनट आ रहा है बलीवाल जी, एक मिनट आ रहा है सर, एक मिनट आ रहा है सर, बलीवाल जी एक मिनट आ रहा है सर, एक मिनट आ रहा है। दयाल सोटी जी, उत्थे पोलराइजेशन हावी रहूगी, ध्रुवीकरण हावी रहूगा? देखो केपी जी, जिहड़ियां विरोधी पार्टियां उन्होंने हमेशा दोष लाउणा ही हुंदा है कि भारतीय जनता पार्टी ध्रुवीकरण करती है। मैनूं एक मिनट दे दिओ, मैं थोड़ी जी गल ऐड करनी चाहुंदा है कि तुसीं जिस तरह किसान अंदोलन की गल कीती है, किसान अंदोलन दे नाल
ਉੱਥੇ ਜਾ ਕੇ ਜਿਹੜਾ ਕਿਸਾਨਾਂ ਨੇ ਪ੍ਰਚਾਰ ਕਰਨਾ ਉਹਨਾਂ ਦਾ ਹੱਕ ਹੈ, ਲੋਕਤੰਤਰ ਹੈ, ਕਰ ਸਕਦੇ ਹੈ। ਲੇਕਿਨ ਦੋ ਮੁੱਦੇ ਜਿਹੜੇ ਪੱਛਮੀ ਬੰਗਾਲ ਦੇ ਵਿੱਚ ਬੜੇ ਭਾਰੂ ਨੇ, ਇੱਕ ਕੇਂਦਰ ਨੇ ਸਕੀਮ ਦਿੱਤੀ ਆਯੁਸ਼ਮਾਨ ਯੋਜਨਾ ਦੀ, ਸਿਹਤ ਬੀਮਾ ਯੋਜਨਾ, ਪੱਛਮੀ ਬੰਗਾਲ ਦੇ ਵਿੱਚ ਲਾਗੂ ਨਹੀਂ ਹੋਇਆ। ਦੂਜਾ ਸੀ ਜਿਹੜੀ ਆਪਣੀ ਕਿਸਾਨ ਸਨਮਾਨ ਨਿਧੀ ਸੀ, ਉਹ ਯੋਜਨਾ ਉੱਥੇ ਲਾਗੂ ਨਹੀਂ ਹੋਈ। ਲੇਕਿਨ ਮੇਰਾ ਕਹਿਣਾ ਇਹ ਹੈ ਕਿ ਜਿਸ ਤਰ੍ਹਾਂ ਕਾਂਗਰਸ ਦੇ ਬਲੀਆਵਾਲਾ ਜੀ ਕਹਿੰਦੇ ਨੇ ਕਿ ਸਾਡਾ ਜਿਹੜਾ ਸੰਗਠਨ ਹੈ ਇਸ ਤਰ੍ਹਾਂ ਗਾਂਧੀ ਪਰਿਵਾਰ ਲੀਡ ਕਰ ਰਿਹਾ, ਮੈਂ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਸੰਗਠਨ ਬਹੁਤ ਵੱਡਾ ਹੈ। ਇਹਦੇ ਵਿੱਚ ਕਦੇ ਵੀ ਇੱਕ ਵਿਅਕਤੀ ਕੁਰਸੀ ਨੂੰ ਹੱਥ ਪਾ ਕੇ ਨਹੀਂ ਬਹਿੰਦਾ, ਹਮੇਸ਼ਾ 3 ਸਾਲ ਬਾਅਦ ਨਵਾਂ ਪ੍ਰਧਾਨ ਚੁਣਿਆ ਜਾਂਦਾ ਹੈ, ਹਰ ਇੱਕ ਨੂੰ ਮੌਕਾ ਦਿੱਤਾ ਜਾਂਦਾ ਹੈ। ਜੇ ਬੂਥ ਦੇ ਵਰਕਰ ਤੋਂ ਲੈ ਕੇ ਨੈਸ਼ਨਲ ਪ੍ਰਧਾਨ ਬਣ ਸਕਦਾ ਹੈ ਤਾਂ ਉਹ ਕੇਵਲ ਬੀਜੇਪੀ 'ਚ ਹੀ ਬਣ ਸਕਦਾ ਹੈ। ਕਾਂਗਰਸ ਦੇ ਵਿੱਚ ਜਿਹੜੇ ਪ੍ਰਧਾਨ ਬਣਦੇ ਆ ਉਹ ਲੀਡਰ ਦੇ ਘਰੇ ਪੁੱਤ ਪੈਦਾ ਹੁੰਦੇ। ਚਲੋ ਮੈਂ ਇੱਕ ਛੋਟਾ ਬ੍ਰੇਕ ਲਵਾਂ, ਬਲੀਵਾਲ ਜੀ ਵਾਪਸ ਆ ਰਿਹਾ ਤੁਹਾਡੇ ਕੋਲੇ। ਮੋਦੀ ਮਮਤਾ ਲਈ ਕਿਹੜਾ ਚੈਲੰਜ, ਅਸੀਂ ਉਹਨਾਂ ਚੈਲੰਜ ਦੀ ਸਾਰਿਆਂ ਦੀ ਗੱਲ ਕਰਦੇ ਪਏ, ਇਸ ਚੈਲੰਜ ਦੇ ਵਿਚਾਲੇ ਅਸਲ ਮੁੱਦਿਆਂ ਨੂੰ ਕਿਤੇ ਵੈਸਟ ਬੰਗਾਲ ਦੇ ਵਿੱਚ ਸਿਆਸਤ ਭੁਲਾ ਤਾਂ ਨਹੀਂ ਦੇਵੇਗੀ, ਸਾਡਾ ਸਵਾਲ ਇਹੀ ਹੈ। ਤਾਂ ਵਾਪਸ ਆ ਰਹੇ ਹਾਂ, ਸਿਆਸੀ ਦੰਗਲ ਵਿੱਚ ਕਿਸ ਲਈ ਕਿਹੜੀ ਜ਼ਮੀਨ ਤਿਆਰ ਕਰਨਗੇ ਕਿਸਾਨ? ਹਾਂਜੀ ਬਲੀਵਾਲ ਜੀ, ਕੀ ਕਹਿਣਾ ਚਾਹ ਰਹੇ ਹੋ? ਮੈਂ ਇੱਕ ਗੱਲ ਕਹਿਣੀ ਚਾਹ ਰਿਹਾ ਸੀ, ਮੈਂ ਐਡ ਆਨ ਕਰ ਰਿਹਾ, ਜਿਹੜੀ ਪੋਲਰਾਈਜੇਸ਼ਨ ਦਾ ਇਸ਼ੂ ਸੀਗਾ ਕਿ ਬੀਜੇਪੀ ਨੇ 1.5 ਸਾਲ ਪਹਿਲਾਂ ਇਸ ਚੀਜ਼ ਦੀ ਨੀਂਹ ਰੱਖਤੀ ਸੀ। ਜਿਹੜਾ CA NRC ਆਇਆ ਸੀ ਉਹ ਬੇਸਿਕਲੀ ਅਸਾਮ ਤੇ ਬੰਗਾਲ ਲਈ ਇਹਨਾਂ ਦਾ ਬੇਸਿਕਲੀ ਕੇਂਦਰਿਤ ਸੀਗਾ ਕਿ ਬੰਗਲਾਦੇਸ਼ੀ ਆ ਗਏ, ਰੋਹਿੰਗਿਆਸ ਆ ਗਏ, ਹੋਰ ਚੀਜ਼ਾਂ ਆ ਗਈਆਂ। ਸੋ ਉਦੋਂ ਤੋਂ ਹਿੰਦੂ ਮੁਸਲਿਮ ਦੇ ਵਿੱਚ ਆਪਸੀ ਖਸਾਸ ਪੈਦਾ ਸ਼ੁਰੂ ਕਰਤੀ ਸੀ ਕਿਉਂਕਿ ਇਹਨਾਂ ਨੇ ਆਪਦਾ ਉੱਥੇ ਬੇਸ ਬਣਾਉਣਾ ਸੀ। ਸੈਕਿੰਡਲੀ ਮੇਰਾ ਭਰਾ ਜੀ ਕਹਿ ਰਹੇ ਸੀ, ਸੋਢੀ ਸਾਹਿਬ ਕਹਿ ਰਹੇ ਸੀ ਸਾਡੀ ਪਾਰਟੀ ਦੇ ਵਿੱਚ ਪ੍ਰਧਾਨਗੀ ਦਾ ਕਲਚਰ ਹੈ, ਗਾਂਧੀ ਪਰਿਵਾਰ ਕੋਲ ਰਹੀ ਹੈ ਪ੍ਰਧਾਨਗੀ ਲੰਮਾ ਸਮਾਂ, ਪਰ ਤੁਹਾਡੇ ਪ੍ਰਧਾਨ ਤਾਂ ਸਾਰੇ ਮੰਤਰੀ ਬਣ ਗਏ ਤੇ ਪ੍ਰਧਾਨ ਮੰਤਰੀ ਕਦੀ ਪ੍ਰਧਾਨ ਨਹੀਂ ਬਣਿਆ। ਸੋ ਸਾਡੀ ਪਾਰਟੀ ਜੋ ਕਲਚਰ ਨਹੀਂ, ਸਾਡੀ ਪ੍ਰਧਾਨ ਕਦੀ ਮੰਤਰੀ ਨਹੀਂ ਬਣੇ, ਚਾਹੇ ਉਹ ਰਾਹੁਲ ਗਾਂਧੀ ਜੀ ਚਾਹੇ ਸੋਨੀਆ ਗਾਂਧੀ ਜੀ, ਸਾਡੇ ਤਾਂ ਮੰਤਰੀ ਵੀ ਤੁਹਾਡੇ ਦਾ ਉਹ ਵੀ ਸਾਰੇ ਕੋਲ ਜਾਂਦੇ। ਸੋ ਕਿਤੇ ਨਾ ਕਿਤੇ ਆਯੁਸ਼ਮਾਨ ਭਾਰਤ ਤੇ ਬਾਕੀ ਸਕੀਮਾਂ ਦੀ ਗੱਲ ਕਰਦੇ ਹੋ, ਕਿਸਾਨ ਸਨਮਾਨ ਨਿਧੀ ਮਿਲੀ ਕਿੰਨੀਆਂ ਲੋਕਾਂ ਨੂੰ? ਆ ਤੋ ਦਿਆਲ ਸੋਢੀ ਜੀ 3 ਕਰੋੜ ਨੂੰ ਦਿੱਤੀ, ਕਿਤੇ 2 ਕਰੋੜ ਨੂੰ ਦਿੱਤੇ, ਕਿਤੇ 5 ਕਰੋੜ ਨੂੰ ਦਿੱਤੇ, ਤੁਹਾਨੂੰ ਤਾਂ ਕਿਸਾਨਾਂ ਦੇ ਆਂਕੜੇ ਵੀ ਪਤਾ ਦੇਸ਼ ਦੇ ਵਿੱਚ ਕਿੰਨੇ ਨੇ। ਸੋ ਇਹੀਆਂ ਜਿਹੀਆਂ ਗੱਲਾਂ ਕਰਨੀਆਂ ਠੀਕ ਨਹੀਂ ਹੈਗਾ। ਜ਼ਰੂਰ ਤੁਸੀਂ ਇੰਨਾ ਏਜੰਡਾ ਹੈਗਾ ਤੁਹਾਡੀ ਪਾਰਟੀ ਦਾ, ਬਟ ਇਹ ਏਜੰਡੇ ਕਿਤੇ ਨਾ ਕਿਤੇ ਹੁਣ ਜਾ ਕੇ ਫੇਲ ਹੋ ਰਿਹਾ ਕਿਉਂਕਿ ਲੋਕਾਂ ਨੂੰ ਮਹਿੰਗਾਈ ਨੇ ਲੱਕ ਤੋੜਤਾ ਹੈ। ਹੁਣ ਹਿੰਦੂ ਮੁਸਲਮਾਨ ਕੀ ਕਰੂਗਾ ਜੇ ਘਰੇ ਰੱਖਾਂ ਨੂੰ ਰੋਟੀ ਨਹੀਂ ਮਿਲਣੀ ਉਹਨੂੰ? ਠੀਕ ਠੀਕ ਭੋਗਲ ਸਾਹਿਬ, ਅਸੀਂ ਇਹ ਡਿਫਰੈਂਸ਼ੀਏਟ ਕਦੋਂ ਕਰਨ ਲੱਗਾਂਗੇ? ਸਾਡਾ ਮੀਡੀਆ ਵੀ ਸਰ ਉਹਦੇ ਵਿੱਚ ਸ਼ਾਮਲ ਹੈ। ਸਾਡਾ ਮੀਡੀਆ ਦੱਸਦਾ ਪਿਆ ਨੰਦੀ ਗ੍ਰਾਮ ਵਿੱਚ ਕਿੰਨਾ ਹਿੰਦੂ ਬੈਠਾ, ਸਰ ਇਹ ਨਹੀਂ ਦੱਸਦੇ ਪਏ ਕਿੰਨਾ ਹਿੰਦੂ ਭੁੱਖਾ ਬੈਠਾ, ਇਹ ਕੋਈ ਨਹੀਂ ਦੱਸਦਾ ਪਿਆ ਸਰ। ਸਰ ਮੇਰਾ ਸਵਾਲ ਹੈ ਭੋਗਲ ਸਾਹਿਬ, ਅਸੀਂ ਹਿੰਦੂ ਮੁਸਲਿਮ ਕਾਰਡ ਖੇਡਣ ਦੀ ਬਜਾਏ ਉੱਥੇ ਜ਼ਮੀਨ ਤੇ ਲੋਕਾਂ ਦੇ ਢਿੱਡ ਦੀ ਗੱਲ, ਲੋਕਾਂ ਦੇ ਰੁਜ਼ਗਾਰ ਦੀ ਗੱਲ ਕਿਉਂ ਨਹੀਂ ਕਰ ਪਾ ਰਹੇ ਭੋਗਲ ਸਾਹਿਬ? ਸਾਰੀਆਂ ਡਿਬੇਟਸ ਦੇ ਵਿੱਚ ਸਾਰੀ ਬਹਿਸ ਇਹੀ ਚੱਲਦੀ ਵੀ ਧਰਮ ਦੀ। ਬਹੁਤ ਵੈਲਿਡ ਕੁਐਸਚਨ ਹੈ ਤੁਹਾਡਾ, ਇਹ ਬੜਾ ਮੰਦਭਾਗਾ ਹੈਗਾ ਕਿ ਐਸਾ ਮੁਲਕ, ਐਸਾ ਦੇਸ਼ ਜਿਹਦੀ ਨੀਂਹ ਸੈਕੂਲਰਿਜ਼ਮ ਦੇ ਉੱਤੇ ਰੱਖੀ ਗਈ ਸੀਗੀ, ਜਿਹਦੇ ਵਿੱਚ ਅਸੀਂ ਵਿਕਾਸ ਦੀ ਗੱਲ ਕਰਨੀ ਸੀ, ਜਿਹਦੇ ਵਿੱਚ ਅਸੀਂ ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਕਰਨੀ ਸੀ, ਇਰਰਿਸਪੈਕਟਿਵ ਕਿ ਉਹਨਾਂ ਦਾ ਕਮਿਊਨਲ ਬੈਕਗਰਾਊਂਡ ਕੀ ਹੈ, ਉਹਦੇ ਵਿੱਚ ਅਸੀਂ ਇਹ ਗੱਲਾਂ ਕਰਦੇ ਹਾਂ ਕਿ ਕਿੱਥੇ ਕਿਸ ਜਾਤੀ ਦੀ ਵੋਟ ਜ਼ਿਆਦਾ, ਕਿੱਥੇ ਕਿਸ ਧਰਮ ਦੀ ਵੋਟ ਜ਼ਿਆਦਾ ਹੈਗੀ ਹੈ। ਅਸੀਂ ਬਿਲਕੁਲ ਉਹਨਾਂ ਹੀ ਸ਼ਕਤੀਆਂ ਦੇ ਹੱਥਾਂ 'ਚ ਖੇਲ ਰਹੇ ਹਾਂ ਜਿਨ੍ਹਾਂ ਦੀ ਸਾਰੀ ਪੋਲੀਟੀਕਲ ਸਟ੍ਰੈਟਜੀ ਪੋਲਰਾਈਜੇਸ਼ਨ ਦੇ ਉੱਤੇ ਚੱਲਦੀ ਹੈਗੀ ਹੈ। ਇਹ ਤੋਂ ਤੁਹਾਡੀ ਗੱਲ ਕਹਿਣੀ ਬੜੀ ਜਾਇਜ਼ ਹੈ, ਗਲਤਾਂ ਔਰ ਲੇਕਿਨ ਜਿੱਥੋਂ ਤੱਕ ਜਦੋਂ ਅਸੀਂ ਕਿਸਾਨ ਅੰਦੋਲਨ ਦੀ ਗੱਲ ਕਰਦੇ ਹਾਂ ਤਾਂ ਉਸ ਦਾ ਇੱਕ ਇੱਕ ਇੰਪੈਕਟ ਇਹ ਪੈ ਰਿਹਾ ਹੈਗਾ ਕਿ ਇਹ ਇਸ਼ੂ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਰੀਅਲ ਇਕਨੋਮਿਕ ਇਸ਼ੂਜ਼ ਨੇ, ਸਾਡੀ ਸਰਵਾਈਵਲ ਦੇ ਇਸ਼ੂਜ਼ ਨੇ, ਲੋਕਾਂ ਦੀ ਜਿਹੜੀ ਜ਼ਿੰਦਗੀ ਮੌਤ ਦੇ ਇਸ਼ੂਜ਼ ਨੇ, ਉਹਨਾਂ ਵਾਲੇ ਪਾਸੇ ਫੋਕਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਮੇਰਾ ਖਿਆਲ ਹੈ ਕਿ ਇਸੇ ਹੀ ਇਹੀ ਕੰਟਰੀਬਿਊਸ਼ਨ ਕਿਸਾਨ ਅੰਦੋਲਨ ਦੀ ਉੱਥੇ ਹੋਏਗੀ। ਪਰ ਠੀਕ ਹੈ, ਉੱਥੋਂ ਦੇ ਲੋਕਲ ਇਸ਼ੂਜ਼ ਨੇ, ਮਮਤਾ ਬੈਨਰਜੀ ਨੇ ਜਿਸ ਤਰੀਕੇ ਨਾਲ ਲੈਫਟ ਨੂੰ ਜਿਹੜਾ ਹੈ ਉਹ ਟਾਰਗੇਟ ਕੀਤਾ ਜਾਂ ਆਪਣੇ ਵਿਰੋਧੀਆਂ ਨੂੰ ਉੱਥੇ ਬਹੁਤ ਬੁਰੀ ਤਰ੍ਹਾਂ ਟਾਰਗੇਟ ਕਰਦੀ ਰਹੀ, ਉਹ ਬੜੇ ਆਪਣੇ ਆਪ ਦੇ ਵਿੱਚ ਉੱਥੇ ਇਸ਼ੂਜ਼ ਨੇ, ਲੇਕਿਨ ਇਕਨੋਮਿਕ ਇਸ਼ੂਜ਼ ਜਿਹੜੇ ਨੇ, ਜਿਹੜੀ ਸਾਡੀ ਅਰਥ ਵਿਵਸਥਾ ਦੇ ਇਸ਼ੂਜ਼ ਨੇ, ਜਿਹਨਾਂ ਦਾ ਆਮ ਵਿਅਕਤੀ ਨੂੰ ਸਾਹਮਣਾ ਰੋਜ਼ਮਰਾ ਦੀ ਜ਼ਿੰਦਗੀ 'ਚ, ਉਹ ਵੀ ਹੁਣ ਜਿਹੜਾ ਹੈ ਫੋਕਸ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ। ਔਰ ਉਹਦੇ 'ਚ ਚਾਹੇ ਕਿਸਾਨ ਅੰਦੋਲਨ ਕਰਕੇ ਹੋਵੇ ਜਾਂ ਜਿਸ ਤਰ੍ਹਾਂ ਬੇਤਹਾਸ਼ਾ ਗੈਸ ਔਰ ਡੀਜ਼ਲ ਦੀਆਂ ਪ੍ਰਾਈਸਿਸ ਵਧੀਆਂ ਰੀਸੈਂਟ ਕਾਰਨਾਂ ਕਰਕੇ, ਸੋ ਉਧਰਲੇ ਪਾਸੇ ਧਿਆਨ ਗਿਆ ਹੈ। ਆਸਥਾ ਦੇ ਉੱਤੇ ਅਰਥ ਵਿਵਸਥਾ ਭਾਰੀ ਪਊਗੀ ਕਿ ਨਹੀਂ ਪਊਗੀ, ਇਹ ਮੁੱਦਾ ਭਾਰੂ ਪਊਗਾ ਕਿ ਨਹੀਂ ਪਊਗਾ, ਜਾਂ ਆਸਥਾ ਦਾ ਮੁੱਦਾ ਅਰਥ ਵਿਵਸਥਾ ਨੂੰ ਦਬਾ ਦੇਵੇਗਾ? ਉਮੀਦ ਕਰਦੇ ਹਾਂ ਕਿ ਆਸਥਾ ਨੂੰ ਦੇ ਮੁੱਦੇ ਨੂੰ ਅਰਥ ਵਿਵਸਥਾ ਦਾ ਮੁੱਦਾ ਦਬਾ ਦੇਵੇ, ਇਹ ਉਮੀਦ ਕਰਦੇ ਹਾਂ। ਇਹੀ ਲੋਕਤੰਤਰ ਵਾਸਤੇ ਵਾਜਿਬ ਤੇ ਸੋਹਣੀ ਗੱਲ ਹੋਏਗੀ। ਪਰ KP ਜੀ ਇਹ ਬਿਲਕੁਲ ਸਾਫ਼ ਹੈ, ਵੈਸਟ ਬੰਗਾਲ ਦੇ ਵਿੱਚ ਚੋਣ ਲੜ ਰਹੀਆਂ ਪਾਰਟੀਆਂ ਦੇ ਵਿੱਚ ਇਹ ਆਰਥਿਕਤਾ ਦਾ ਮੁੱਦਾ ਪ੍ਰਮੁੱਖ ਨਹੀਂ ਗਾ। ਬੜੀ ਮੈਂ ਇੱਕ ਹੈਰਾਨੀ ਦੀ ਗੱਲ ਵੀ ਤੁਹਾਡੇ ਸਾਹਮਣੇ ਆਪਦੀ, ਜਿਹੜੀ ਮੈਨੂੰ ਹੈਰਾਨੀ ਹੋਈ ਸੁਣ ਕੇ, ਉਹ ਮੈਂ ਪਹਿਲਾਂ ਪ੍ਰਗਟ ਕਰਦੇ ਹਾਂ ਕਿ ਜਦੋਂ ਕਾਂਗਰਸ ਦੇ ਸਾਥੀ ਨੇ ਕਿਹਾ ਕਿ ਗਾਂਧੀ ਪਰਿਵਾਰ ਲੀਡ ਕਰ ਰਹੇ ਹੈ ਨਾ, ਇਹ ਭਾਸ਼ਾ ਜਦੋਂ ਪਾਰਟੀਆਂ ਦੇ ਵਿੱਚ ਆਉਣ ਲੱਗ ਜਾਂਦੀ ਹੈ ਉਹ ਚਿੰਤਾ ਦੇ ਵਿਸ਼ਾ ਹੁੰਦਾ ਹੈ। ਸੰਘ ਪਰਿਵਾਰ ਕਰ ਰਿਹਾ, ਗਾਂਧੀ ਪਰਿਵਾਰ ਕਰ ਰਿਹਾ, ਵਿਅਕਤੀ ਅਧਿਕਸ਼ ਹੁੰਦਾ।
ਹੁਣ ਬੰਗਾਲ ਦੇ ਵਿੱਚ ਬੀਜੇਪੀ ਜਿਵੇਂ ਹਰ ਸਟੇਟ ਦੇ ਵਿੱਚ ਮੁਸਲਿਮ ਵਰਸਸ ਹਿੰਦੂ ਕਰਦੀ ਹੈ, ਹਿੰਦੂ ਆਈਡੀਆ ਜਾਂ ਧਰਮ ਦੀ ਰਾਜਨੀਤੀ ਨੂੰ ਲਿਆ ਕੇ ਉਹਦਾ ਭਾਵਨਾ ਉਹਨੂੰ ਜੋੜ ਕੇ ਉਹਦੇ ਨਾਲ ਆਪਦਾ ਪੋਲੀਟੀਕਲ ਫਾਇਦਾ ਲੈਣਾ ਚਾਹੁੰਦੀ ਹੈ, ਇਸੇ ਤਰ੍ਹਾਂ ਦੀ ਗੱਲ ਉੱਥੇ ਹੋ ਰਹੀ ਹੈ ਬੰਗਾਲ ਦੇ ਵਿੱਚ। ਬੀਜੇਪੀ ਤਾਂ ਕਰ ਹੀ ਰਹੀ ਹੈ। ਤੁਸੀਂ ਦੂਜੇ ਪਾਸੇ ਵੇਖੋ, ਜਿਹੜਾ 6000 ਦੀ ਗੱਲ ਕੀਤੀ ਸੋਢੀ ਸਾਹਿਬ ਨੇ, ਜਿਹੜੀ ਸਨਮਾਨ ਨਿਧੀ ਯੋਜਨਾ ਦੇ ਵਿੱਚ 6000 ਰੁਪਏ ਮਿਲਣਾ ਸੀ ਉਹ ਨਹੀਂ ਮਿਲਿਆ। ਹੁਣ ਬੀਜੇਪੀ ਕਹਿੰਦੀ ਉਹ ਮਮਤਾ ਕਰਕੇ ਨਹੀਂ ਮਿਲਿਆ, ਪਰੰਤੂ ਉੱਥੇ ਕਿਸਾਨਾਂ ਨੂੰ ਨਹੀਂ ਮਿਲਿਆ। ਹੁਣ ਕਾਂਗਰਸ ਦੇ ਲੈਫਟ ਫਰੰਟ ਦਾ ਜਿਹੜਾ ਫਰੰਟ ਹੈ, ਉਹਨਾਂ ਨੂੰ 6000 ਨੂੰ ਮੁੱਦਾ ਬਣਾਉਣਾ ਚਾਹੀਦਾ, ਉਹ ਮੁੱਦਾ ਬਣਾਉਣ ਦੀ ਬਜਾਏ ਉਹਦਾ ਕੀ ਬਣਿਆ। ਜਦੋਂ ਲੈਫਟ ਦੀ ਬਹੁਤ ਵੱਡੀ ਰੈਲੀ ਹੋਈ, ਕਾਂਗਰਸ ਵੀ ਉੱਥੇ ਸੀ, ਤੇ ਖਬਰੇ ਆਈਆਂ ਕਿ ਜਿਹੜਾ ਅਬਾਸ ਸਿੱਦੀਕੀ ਹੈ, ਇੰਡੀਅਨ ਸੈਕੂਲਰ ਫਰੰਟ ਜਿਹਨਾਂ ਨੇ ਬਣਾਇਆ ਹੈ, ਉਹ ਪ੍ਰਮੁੱਖ ਉਹਨੂੰ ਉਹਦੇ ਚਿਹਰੇ ਨੂੰ ਉਭਾਰਨ ਦੀ ਗੱਲ ਹੋਈ ਸੀ। ਹੁਣ ਇਹ ਇੱਕ ਪਾਸੇ ਮੁਸਲਿਮ ਵੋਟ ਨੂੰ ਲਿਜਾਣ ਦੀ ਗੱਲ, ਦੂਜੇ ਪਾਸੇ ਹਿੰਦੂ ਵੋਟ ਨੂੰ ਲਿਜਾਣ ਦੀ ਗੱਲ, ਇਹ ਜਿਹੜੀ ਲੜਾਈ ਲੜੀ ਜਾ ਰਹੀ ਹੈ, ਇਹਦੇ ਵਿੱਚ ਕੌਣ ਕਿੱਥੇ ਪਹੁੰਚੇਗਾ ਤੇ ਕੀ ਹੋਏਗਾ ਪਤਾ ਨਹੀਂ। ਬਸ ਚਿੰਤਾ ਦੀ ਗੱਲ ਇਹ ਕਿ ਬੰਗਾਲ ਦੇ ਇਲੈਕਸ਼ਨ ਦੇ ਵਿੱਚ ਵੀ ਅੱਜ ਜਿਹੜੀ ਪ੍ਰਮੁੱਖ ਮਹੱਤਵਪੂਰਨ ਪਾਰਟੀਆਂ ਨੇ ਲੜਾਈ ਦੇ ਵਿੱਚ, ਉਹ ਇਹਨੂੰ ਹਿੰਦੂ ਮੁਸਲਿਮ ਦਾ ਸਵਾਲ ਬਣਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ ਬੜੀ ਤੇਜ਼ੀ ਨਾਲ, ਜਦੋਂ ਕਿ ਹੁਣ ਇਸ ਤੋਂ ਅਦਰਵਾਈਜ਼ ਚਾਹੀਦਾ ਕਿਸਾਨਾਂ ਦੀ ਗੱਲ। ਸਾਡੇ ਸਾਥੀ ਨੇ ਇਹ ਵੀ ਕਿਹਾ ਇੱਥੇ ਕਿ ਉੱਥੇ ਤਾਂ ਅਸੀਂ ਚਾਹ ਦੇ ਬਗਾਨ ਨੇ, ਇਸ ਕਰਕੇ ਕਿਸਾਨਾਂ ਦੇ ਮੂਵਮੈਂਟ ਦੀ ਗੱਲ ਦਾ ਕੀ ਅਸਰ ਹੋਏਗਾ, ਇਹ ਕਿਵੇਂ ਇਫੈਕਟ ਹੋਣਗੇ। ਮੈਂ ਤਾਂ ਉਹਨਾਂ ਦੇ ਕਹਿਣ ਤੋਂ ਬਾਅਦ ਉੱਥੇ ਵੈਬਸਾਈਟ ਖੋਲ ਕੇ ਵੇਖੀ, ਉੱਥੇ ਦੇ ਰਾਈਸ ਤੇ ਵੀਟ ਤੇ ਸਾਰੀ ਫਸਲਾਂ ਜਿਹੜੀ ਹੈ ਇਹ ਸਾਰੀਆਂ ਉੱਥੇ ਫਸਲਾਂ ਦੇ ਵਿੱਚ ਆਉਂਦੀਆਂ ਨੇ। ਡਾਇਵਰਸੀਫਿਕੇਸ਼ਨ ਹੈਗੀ, ਜਿਹੜਾ ਪਹਾੜੀ ਏਰੀਆ ਉੱਥੇ ਚਾਹ ਦੇ ਬਗਾਨ ਨੇ, ਪਰ ਰੈਸਟ ਆਫ ਬੰਗਾਲ ਤਾਂ ਇੱਕੋ ਤਰ੍ਹਾਂ ਦਾ ਤਾਂ ਨਹੀਂ ਨਾ। ਇਸ ਕਰਕੇ ਜੇ ਉਹ ਵੀ ਗੱਲ ਨੂੰ ਸਾਨੂੰ ਵੇਖਣਾ ਚਾਹੀਦਾ ਹੈ। ਫਿਰ ਤੁਸੀਂ ਜਿਹੜਾ ਮਹੱਤਵਪੂਰਨ ਸਵਾਲ ਚੁੱਕਿਆ ਕੰਜ਼ਿਊਮਰ ਦਾ, ਜਿਹੜਾ ਇਹਨਾਂ ਨੇ ਦੋ ਐਕਟ ਲਿਆਉਣ ਦੇ ਨਾਲ ਨਾਲ ਐਸੈਂਸ਼ੀਅਲ ਕਮੋਡਿਟੀਜ਼ ਐਕਟ ਨੂੰ ਅਮੈਂਡ ਕੀਤਾ ਹੈ, ਉਹਦੇ ਨਾਲ ਜਿਹੜੀ ਕੰਜ਼ਿਊਮਰ ਨੂੰ ਜਿਹੜੀ ਮਾਰ ਪੈਣੀ ਹੈ, ਸਿੱਧੇ ਸਿੱਧੀ ਕੰਜ਼ਿਊਮਰ ਨੂੰ ਮਾਰ ਪੈਣੀ ਹੈ। ਜਿੰਨਾ ਮਰਜ਼ੀ ਇਕੱਠਾ ਕਰ ਲਓ, ਮੁੜ ਕੇ ਜਿਹੜੀ ਮਰਜ਼ੀ ਗੁਦਾਰਾ ਸਾਹਿਬ ਸਰ, ਸਵਾਲ ਇਹੀ ਹੈ ਨਾ ਸਰ, ਕੰਜ਼ਿਊਮਰ ਨੂੰ ਤਾਂ ਮਨਫੀ ਕੀਤਾ ਹੋਇਆ ਸਰ, ਕੰਜ਼ਿਊਮਰ ਤੱਕ ਤਾਂ ਤੁਹਾਡੀ ਗੱਲ ਨਹੀਂ ਜਾ ਰਹੀ, ਸਵਾਲ ਇਹੀ ਹੈ ਗੁਦਾਰਾ ਸਾਹਿਬ। ਸਰ ਮੈਂ ਵੀ ਇਹੀ ਕਹਿ ਰਿਹਾ ਕਿ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਦਾ ਵਿਰੋਧ ਤਾਂ ਕਰਦੀਆਂ ਨਜ਼ਰ ਆਉਂਦੀਆਂ ਨੇ, ਇਹ ਵੀ ਕਹਿੰਦੀਆਂ ਨਜ਼ਰ ਆਉਂਦੀਆਂ ਨੇ ਕਿ ਧਾਰਮਿਕ ਲੜਾਈ ਨਹੀਂ ਹੋਣੀ ਚਾਹੀਦੀ, ਆਰਥਿਕ ਹੋਣੀ ਚਾਹੀਦੀ ਹੈ, ਲੋਕਾਂ ਦੇ ਮੁੱਦੇ ਹੋਣਗੇ, ਬਹੁਤ ਸਾਰੇ ਮੁੱਦੇ ਹੋਣਗੇ, ਹਰ ਸਮਾਜ ਦੇ ਵਿੱਚ ਹਮੇਸ਼ਾ ਮੁੱਦੇ ਰਹਿੰਦੇ ਨੇ। ਬਟ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਅਸੀਂ ਆਪਦੀ ਆਰਟੀਕੂਲੇਸ਼ਨ ਨਾਲ, ਅਸੀਂ ਆਪਦੀ ਜਿਸ ਤਰ੍ਹਾਂ ਗੱਲ ਨੂੰ ਰੱਖਦੇ ਹਾਂ, ਉਹਦੇ ਨਾਲ ਕਿਹੜੇ ਮੁੱਦਿਆਂ ਨੂੰ ਪ੍ਰਮੁੱਖਤਾ ਦੇ ਦਿੰਦੇ ਹਾਂ, ਦੈਟ ਉਹ ਚਿੰਤਾ ਦਾ ਵਿਸ਼ਾ ਹੈਗਾ। ਇਸ ਕਰਕੇ ਮੈਨੂੰ ਲੱਗਦਾ ਉੱਥੇ ਵੀ ਕਿਸਾਨੀ ਦਾ ਮੁੱਦਾ, ਮਜ਼ਦੂਰ ਦਾ ਮੁੱਦਾ, ਜਿਹੜੇ ਉੱਥੇ ਦੇ ਲਾਅ ਐਂਡ ਆਰਡਰ ਦੇ ਸਵਾਲ ਨੇ, ਉਹ ਸਵਾਲ ਹੈਗੇ। ਪਰੰਤੂ ਸਭ ਤੋਂ ਵੱਡਾ ਮੁੱਦਾ ਅੱਜ ਦੇ ਦਿਨ ਹੈਗਾ, ਜਿਸ ਤਰ੍ਹਾਂ ਉੱਥੋਂ ਦੇ ਪੂਰੇ ਇਲੈਕਸ਼ਨ ਨੂੰ ਧਰਮ ਦੇ ਨਾਂ ਤੇ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਇਕਨੋਮਿਕ ਮੁੱਦੇ ਨੂੰ ਪਾਸੇ ਕੀਤਾ ਜਾ ਰਿਹਾ ਹੈ, ਉੱਥੇ ਕਿਸਾਨ ਲੀਡਰਸ਼ਿਪ ਨੇ ਜਾ ਕੇ ਕਿਸਾਨੀ ਦੇ ਤੇ ਖੇਤ ਮਜ਼ਦੂਰ ਦੇ ਲੋਕਾਂ ਦੇ ਮੁੱਦੇ ਨੂੰ ਜਾ ਕੇ ਉਠਾਇਆ ਹੈ। ਇਹ ਪ੍ਰਯੋਗ ਜਿਹੜਾ ਹੋ ਰਿਹਾ ਹੈ, ਮੈਨੂੰ ਲੱਗਦਾ ਇਹਦਾ ਵੈਲਕਮ ਕਰਨਾ ਚਾਹੀਦਾ ਤੇ ਪੋਲੀਟੀਕਲ ਪਾਰਟੀਆਂ ਨੂੰ ਵੀ, ਜੇ ਉਹਨਾਂ ਨੂੰ ਲੱਗਦਾ ਕਿ ਉਹ ਠੀਕ ਕੰਮ ਕਰ ਰਹੇ ਨੇ ਤੇ ਖੁੱਲ ਕੇ ਕਹਿਣਾ ਚਾਹੀਦਾ ਕਿ ਉਹ ਠੀਕ ਕੰਮ ਕਰ ਰਹੇ ਨੇ। ਉਹਦੇ ਨਾਲ ਇਫ ਐਂਡ ਬਟਸ ਲਾਉਣ ਦੀ ਮੈਨੂੰ ਸਮਝ ਨਹੀਂ ਆਉਂਦੀ ਗੱਲ ਕੀ ਹੈ। ਆ ਇਫ ਐਂਡ ਬਟਸ ਉਹ ਕਰਨਗੇ ਜਿਨ੍ਹਾਂ ਨੇ ਜਾਂ ਤਾਂ ਹਿੰਦੂ ਦੀ ਵੋਟ ਦੀ ਗੱਲ ਕਰਨੀ ਹੈ, ਮੁਸਲਿਮ ਵੋਟ ਦੀ ਗੱਲ ਕਰਨੀ ਹੈ, ਇਹ ਵੀ ਲੋਕਾਂ ਨੂੰ ਪਹਿਚਾਨਣਾ ਚਾਹੀਦਾ। ਠੀਕ ਹੈ ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਖੇਤੀ ਕਾਨੂੰਨਾਂ ਦਾ ਮਾਮਲਾ ਉੱਥੇ ਵੈਸਟ ਬੰਗਾਲ ਦੀਆਂ ਇਲੈਕਸ਼ਨ ਦੇ ਵਿੱਚ ਅਸਰ ਪਾਊਗਾ ਦਿਆਲ ਸੋਢੀ ਜੀ ਜਾਂ ਨਹੀਂ ਪਾਊਗਾ? ਦੇਖੋ ਗੱਲ ਇਹ ਹੈ ਕੇਪੀ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਹੈ ਕਿ ਅੱਜ ਦਾ ਜਿਹੜਾ ਨੌਜਵਾਨ ਹੈ ਜਾਂ ਅੱਜ ਦਾ ਜਿਹੜਾ ਵੋਟਰ ਹੈ, ਉਹ ਬਹੁਤ ਪੜ੍ਹਿਆ ਲਿਖਿਆ ਹੈ। ਅੱਗੇ ਜਿਹੜਾ ਸਮਾਂ ਸੀ, ਅਸੀਂ ਕਹਿ ਦਿੰਦੇ ਸੀ ਕਿ ਅਨਪੜ੍ਹਤਾ ਹੈ, ਲੇਕਿਨ ਅੱਜ ਜਿਹੜਾ ਵੋਟਰ ਬੜਾ ਜਾਗਰਕ ਹੈ, ਉਹਨੇ ਸਾਰਾ ਕੁਛ ਦੇਖ ਕੇ ਵੋਟ ਪਾਉਂਦਾ, ਉਹ ਕੈਂਡੀਡੇਟ ਕਿਹਾ ਜਾ, ਕਿਹੜੀ ਪਾਰਟੀ ਨੇ ਕੰਮ ਕੀਤਾ, ਕਿਹੜੀ ਪਾਰਟੀ ਨੇ ਨਹੀਂ ਕੰਮ ਕੀਤਾ, ਉਹ ਕਿਸੇ ਦੇ ਜਿਸ ਤਰ੍ਹਾਂ ਆਪਾਂ ਤੁਸੀਂ ਕਹਿ ਰਹੇ ਹੋ ਕਿ ਧਰੁਵੀਕਰਨ ਕੀਤਾ ਜਾਂਦਾ, ਹੋਰ ਕੀਤਾ ਜਾਂਦਾ ਹੈ। ਅੱਜ ਕੱਲ੍ਹ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਕਿਸੇ ਦੇ ਪ੍ਰਭਾਵ ਹੇਠਾਂ ਕੇ ਵੋਟਰ ਵੋਟ ਪਾਉਂਦਾ। ਤੁਸੀਂ ਮੇਰੇ ਸਵਾਲ ਦਾ ਜਵਾਬ ਹੀ ਦਿੰਦੇ ਦਿਆਲ ਸੋਢੀ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਸਰ, ਖੇਤੀ ਕਾਨੂੰਨਾਂ ਦਾ ਮੁੱਦਾ ਉੱਥੇ ਹਾਵੀ ਰਹੂਗਾ ਜਾਂ ਨਹੀਂ ਰਹੂਗਾ, ਉਹਦਾ ਅਸਰ ਹੋਊਗਾ ਜਾਂ ਨਹੀਂ ਹੋਊਗਾ? ਬੀਜੇਪੀ ਸਰ ਲਾਈਨ ਕਿਉਂ ਨਹੀਂ ਡਰਾ ਕਰਦੀ ਇੱਕ? ਦੇਖੋ ਕੇਪੀ ਜੀ, ਇਸ ਤਰ੍ਹਾਂ ਹੈ ਕਿ ਇਲੈਕਸ਼ਨ ਦੇ ਦੌਰਾਨ ਜਿਹੜੇ ਮਤਲਬ ਪ੍ਰਚਾਰ ਕੀਤਾ ਜਾਂਦਾ, ਇਲੈਕਸ਼ਨ ਦੇ ਦੌਰਾਨ ਬੜੇ ਮੁੱਦੇ ਆਉਂਦੇ ਨੇ, ਹਰ ਇੱਕ ਮੁੱਦੇ ਦਾ ਅਸਰ ਪੈ ਵੀ ਸਕਦਾ, ਨਹੀਂ ਵੀ ਪੈ ਸਕਦਾ। ਚਲੋ ਠੀਕ ਹੈ ਦਿਆਲ ਸੋਢੀ ਜੀ, ਚਲੋ ਦਿਆਲ ਸੋਢੀ ਜੀ ਮੈਨੂੰ ਦੱਸ ਦਿਓ, ਕਿਸਾਨ ਜਿਹੜੇ ਉੱਥੇ ਤੁਹਾਡੇ ਖਿਲਾਫ ਪ੍ਰਚਾਰ ਕਰਨ ਗਏ ਆ ਸਰ, ਉਹਨਾਂ ਕਿਸਾਨਾਂ ਦੇ ਪਿੱਛੇ ਮਾਸਸ ਤਾਂ ਹੈ ਹੀ ਨਹੀਂ, ਬੜੇ ਥੋੜੇ ਲੋਕ ਆ, ਮੁੱਠੀ ਭਰ ਲੋਕ ਆ ਇਹਨਾਂ ਕਿਸਾਨਾਂ ਦੇ ਪਿੱਛੇ, ਉਹ ਤੁਹਾਡੇ ਤੇ ਕੀ ਅਸਰ ਪਾਲਣਗੇ ਸਰ? ਦੇਖੋ ਮੇਰਾ, ਮੈਂ ਅਸਰ ਦੀ ਗੱਲ ਨਹੀਂ ਕਰਦਾ, ਮੈਂ ਕੇਪੀ ਸਿੰਘ ਜੀ ਇਹ ਗੱਲ ਕਹਿਣਾ ਹੈ ਕਿ ਕੋਈ ਸਮਾਂ ਹੁੰਦਾ ਸੀ ਕਿ ਪਿੰਡ ਦੇ ਵਿੱਚ ਇੱਕ ਆਦਮੀ ਇੱਕ ਸਾਰੇ ਘਰਾਣੇ ਦੇ ਕੋਲੇ ਆ ਕੇ ਵੋਟਾਂ ਕਹਿ ਜਾਂਦਾ ਸੀ, ਉਹਨੂੰ ਘਰ ਘਰ ਜਾਣ ਦੀ ਲੋੜ ਨਹੀਂ ਪੈਂਦੀ ਸੀ। ਲੇਕਿਨ ਹੁਣ ਵੋਟਰ ਜਾਗਰੂਕ ਹੈ, ਹਰ ਇੱਕ ਵੋਟਰ ਕਹਿੰਦਾ ਕਿ ਕੋਈ ਵੀ ਉਮੀਦਵਾਰ ਆ ਪਾਰਟੀ ਮੈਨੂੰ ਆ ਕੇ ਮਿਲੇ। ਸੋ ਇਹ ਉੱਥੋਂ ਦੇ ਲੋਕਾਂ ਨੇ ਸਾਰੀ ਗੱਲ ਵੇਖਣੀ ਹੈ ਕਿ ਕਿਸ ਤਰ੍ਹਾਂ ਉਹਨਾਂ ਦਾ ਵਿਕਾਸ ਹੋਇਆ ਜਾਂ ਨਹੀਂ ਹੋਇਆ, ਕਿਹੜੀ ਸਰਕਾਰ ਪਾਰਟੀ ਵਿਕਾਸ ਕਰ ਰਹੀ ਹੈ। ਠੀਕ ਹੈ ਸਰ, ਕਿਸਾਨ ਜਾਗਰੂਕ ਹੈਗਾ ਜਾਂ ਨਹੀਂ ਜਾਲ ਸੋਢੀ ਜੀ?
एक फेस है ना थोड़ा वो हाँ ते फिर लीड करने विच मैं कि नहीं गल गलत की है गल ये है कि लोग आज गल बहुत नहीं नहीं मैं गल वही कर रहा कि लीड कर रहे ने आज तक लोग ये भी गल कर रहे कि जिन्हां दे एफ आई आर सी वो भाई एयर किवें उत्थे पहुंच गए वो गल मैं वो करनी आ गई चौदह ते दूसरी गल ये है कि छब्बी नूं भारत बंद का सद्दा दिता है छब्बी तरीक नूं भारत बंद का सद्दा दिता है पर इस वेले देश की पार्लीमेंट चलती पई है जिथे काले कानून रद्द कराने उहदे लई क्यों नहीं क्योंकि योगिंदर यादव जी उहनां दा फेस ने क्यों नहीं वधिया जिहा उत्थे इक पार्लीमेंट कराओ कीता जावे जिथे कानून रद्द होने आ इनस्टेड ऑफ बलीवाल जी सवाल बड़ा वड्डा है बलीवाल जी किसान लीडर ने एक किसान लीडर ने यह गल कही है कि जिहड़ियां विरोधी धिरां हैगियां बीजेपी दियां विरोधी धिरां वो एक वक्खरा फ्रंट क्यों नहीं खोल दिंदियां सर तुसीं की करदे पए हो बलीवाल जी एक मिनट प्लीज मैनूं आंसर लै लैंदे इहनां तों बलीवाल जी तों ਮੇਰੇ ਤਾਂ ਇਹ ਚਾਰ ਦਿਨ ਪੁਰਾਣੀ ਵੀਡੀਓ ਆ ਥੋੜੀ ਦਿੱਲੀ ਪੁਲਿਸ ਨੇ ਮੇਰੇ ਨਾਲ ਕਿੰਨਾ ਕਿ ਧੱਕਾ ਕੀਤਾ ਮੇਰੇ ਫੇਸਬੁੱਕ ਤੇ ਗਿਆ ਕਿ ਕੀ ਕੁਝ ਕਰ ਰਿਹਾ ਜਿਹੜਾ ਪ੍ਰਧਾਨ ਮੰਤਰੀ ਨੂੰ ਮੀਟਿੰਗ ਵੀ ਦੇਣ ਚੱਲੇ ਸੀ ਉਹਨਾਂ ਨੂੰ ਜਗਾਣ ਵੀ ਚੱਲੇ ਜਿਹੜੀ ਨੀਤੀ ਨੂੰ ਸੁਗੰਧ ਖਾਂਦੀ ਹੈ ਪ੍ਰਧਾਨ ਮੰਤਰੀ ਜੀ ਨੇ ਅਸੀਂ ਤਾਂ ਪੂਰੇ ਡਾਂਡੇ ਖਾਂਡੇ ਦਾ ਹਲਾ ਰਹੇ ਹਾਂ ਸਾਡੇ ਨਾਲ ਰੋਜ਼ FIR ਆ ਚਲੋ ਠੀਕ ਹੈ ਸਰ ਇੱਕ ਛੋਟਾ ਬ੍ਰੇਕ ਲੈ ਲਵਾਂ ਮੈਂ ਬ੍ਰੇਕ ਤੋਂ ਵਾਪਸ ਆਉਂਗਾ ਠੀਕ ਹੈ ਮੈਂ ਬ੍ਰੇਕ ਲੈ ਲਵਾਂ ਸਰ ਬ੍ਰੇਕ ਤੋਂ ਵਾਪਸ ਆਉਂਗਾ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਮੋਦੀ ਮਮਤਾ ਲਈ ਕਿਹੜਾ ਚੱਲ ਹੈਗਾ ਇਸ ਚੈਲੰਜ ਦੇ ਵਿਚਾਲੇ ਬਾਕੀ ਜਿਹੜੀਆਂ ਵਿਰੋਧੀ ਧਿਰਾਂ ਹੈਗੀਆਂ ਉਹ ਕੀ ਕਰਦੀਆਂ ਪਈਆਂ ਉਹ ਦੇਖਦੀਆਂ ਪਈਆਂ ਜਾਂ ਜ਼ਮੀਨ 'ਤੇ ਵੀ ਹੈਗੀਆਂ ਕਿਸਾਨ ਕਹਿੰਦੇ ਲਈ ਕਿਹੜੀ ਜ਼ਮੀਨ ਤਿਆਰ ਕਰਨਗੇ ਸਾਡਾ ਮੂਲ ਸਵਾਲ ਇਹੀ ਹੈ ਵਾਪਸ ਆ ਰਹੇ ਹਾਂ ਫਿਰ ਸਿਆਸੀ ਦੰਗਲ ਵਿੱਚ ਕਿਸ ਲਈ ਕਿਹੜੀ ਜ਼ਮੀਨ ਤਿਆਰ ਕਰਨਗੇ ਕਿਸਾਨ ਗੁਰਦਾਰਾ ਸਾਹਿਬ ਇੱਕ ਮਿੰਟ ਹੈ ਤੁਹਾਡੇ ਲਈ ਕਿਰਪਾ ਕਰਕੇ ਫਟਾਫਟ ਆਪਣੀ ਗੱਲ ਕੰਪਲੀਟ ਕਰਿਓ ਸਰ ਇੱਕ ਤਾਂ ਮੈਂ ਕਾਂਗਰਸ ਦੇ ਸਾਡੇ ਸਾਥੀ ਵਾਲੀਵਾਲ ਜੀ ਨੂੰ ਮੇਰਾ ਨਿਵੇਦਨ ਹੈ ਕਿ ਉਹ ਸਪਸ਼ਟ ਕਰ ਦੇਣ ਇਹਨਾਂ ਨੇ ਕਿਹਾ ਕਿਸਾਨ ਲੀਡਰਾਂ ਤੇ FIR ਹੈ ਫਿਰ ਵੀ ਹਵਾਈ ਜਹਾਜ਼ ਰਹੇ ਗਏ ਕਿਸਾਨ ਲੀਡਰ ਤਾਂ ਲਗਾਤਾਰ ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ ਕਿ ਇਹਨਾਂ ਨੂੰ ਲੱਗਦਾ ਹੈ ਕਿ ਜਿਹੜੇ FIR ਉਹਨਾਂ ਤੇ ਹੈਗੀ ਜਿਹੜੀ ਸਰਿਆਮ ਝੁੱਠੀ ਹੈ ਕਿ ਉਹਨਾਂ ਨੇ ਕਿ ਉਹ ਲਾਲ ਕਿਲੇ ਗਏ ਆ ਉਹਨਾਂ ਨੇ ਲਾਗੂ ਨਹੀਂ ਕੀਤੀ ਕਿ ਇਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਅਰੈਸਟ ਕਰ ਲੈਣਾ ਚਾਹੀਦਾ ਸੀ ਹਵਾਈ ਜਹਾਜ਼ ਤੇ ਨਹੀਂ ਜਾਣ ਦੇਣਾ ਚਾਹੀਦਾ ਸੀ ਠੀਕ ਹੈ ਹਾਂ ਬਲੀਵਾਲ ਜੀ ਇਹ ਕਾਂਗਰਸ ਦੇ ਪ੍ਰਵਕਤਾ ਨੇ ਉਹ ਗੱਲ ਸਾਹਮਣੇ ਆ ਜਾਂਦੀ ਹੈ ਦੂਜੀ ਗੱਲ ਕੇਪੀ ਜੀ ਸਵਾਲ ਫਿਰ ਇੱਥੇ ਆ ਕੇ ਖੜਾ ਹੋ ਜਾਂਦਾ ਹੈ ਕਿ ਕੀ ਉੱਥੋਂ ਦੇ ਗਈਆਂ ਪਾਰਟੀਆਂ ਪੋਲੀਟੀਕਲ ਮੁੱਦਾ ਉੱਥੇ ਕੀ ਬਣਾਉਣਾ ਚਾਹੁੰਦੀਆਂ ਨੇ ਕਿ ਕਾਂਗਰਸ ਸੀਪੀਐਮ ਦਾ ਜਿਹੜਾ ਗਠਬੰਧਨ ਹੈ ਲੈਫਟ ਦਾ ਉਹ ਦੂਜੇ ਪਾਸੇ ਮਮਤਾ ਦਾ ਜਿਹੜੀ ਪਾਰਟੀ ਹੈ ਉਹ ਤੀਜੇ ਪਾਸੇ ਬੀਜੇਪੀ ਇਹ ਆਰਥਿਕਤਾ ਨੂੰ ਮੁੱਦਾ ਬਣਾਉਣਾ ਚਾਹੁੰਦੀਆਂ ਵੀ ਹੈ ਕਿ ਨਹੀਂ ਚਾਹੁੰਦੀਆਂ ਜੇ ਚਾਹੁੰਦੀਆਂ ਨੇ ਫਿਰ ਬੀਜੇਪੀ ਨੂੰ ਹਰਾਉਣਾ ਇਹਨਾਂ ਦਾ ਮੁੱਦਾ ਹੈ ਕਿ ਨਹੀਂ ਹੈ ਹੁਣ ਜਿਹੜਾ ਇੱਕ ਲੈਫਟ ਜਿਹੜਾ ਲੈਫਟ ਫਰੰਟ ਹੈ ਜਿਹਦੇ ਵਿੱਚ ਕਾਂਗਰਸ ਵੀ ਹੈ ਜਿਹਦੇ ਵਿੱਚ IPF ਵੀ ਹੈ ਅਬਾਸ ਸਦੀਕੀ ਵੀ ਉਹਨਾਂ ਦੀ ਜਿਹੜੀ ਲਾਈਨ ਹੈ ਉਹ ਇਹ ਕਿ ਮਮਤਾ ਨੂੰ ਵੀ ਨਾਲ ਅਟੈਕ ਕਰਨ ਦੀ ਲੋੜ ਹੈ ਤੇ ਦੂਜੇ ਪਾਸੇ ਲਿਬਰੇਸ਼ਨ ਦੇ ਦੀਪਾਂਕਰ ਭੱਟਾਚਾਰੀਆ ਦੇ ਬਿਆਨ ਆਏ ਕਿ ਇਹ ਤਾਂ ਠੀਕ ਨਹੀਂ ਗੀ ਜੇ ਤੁਸੀਂ ਬੀਜੇਪੀ ਦੇ ਫਾਸਿਜ਼ਮ ਨੂੰ ਹਰਾਉਣਾ ਹੈ ਤੇ ਫਿਰ ਤੁਹਾਨੂੰ ਉਹਦੇ ਖਿਲਾਫ ਲੜਨਾ ਪਏਗਾ ਨਾ ਸਿੱਧੇ ਹੋ ਕੇ ਇਹ ਜਿਹੜਾ ਸਦੀਕੀ ਨੂੰ ਲਿਆ ਕੇ ਪ੍ਰਮੋਟ ਕੀਤਾ ਗਿਆ ਹੈ ਆਖਿਰ ਉਹ ਵੀ ਸਵਾਲ ਨੇ ਠੀਕ ਹੈ ਮੈਂ ਬਸ ਆਖਰੀ ਗੱਲ ਕਹਿ ਦਿਆਂ ਕਿ ਜੀ ਹਾਂਜੀ ਆਖਰੀ ਗੱਲ ਕਹਿ ਦਿਆਂ ਜੀ ਚਾਹੇ ਮਮਤਾ ਨੇ 6000 ਰੁਪਏ ਨਹੀਂ ਦੇਣ ਦਿੱਤੇ ਜਾਂ ਸੈਂਟਰ ਨੇ ਨਹੀਂ ਦਿੱਤੇ ਉਹ ਸਵਾਲ ਹੈਗਾ ਉਹ ਸੋਢੀ ਜੀ ਨੇ ਵੀ ਕਿਹਾ ਹੈਗਾ ਉਹ ਸਵਾਲ ਨੂੰ ਐਡਰੈਸ ਲੈਫਟ ਫਰੰਟ ਤੇ ਕਾਂਗਰਸ ਦਾ ਫਰੰਟ ਕਰੇਗਾ ਇਹ ਉਹਨਾਂ ਦੀ ਨਿਊਨਤਮ ਜ਼ਿੰਮੇਵਾਰੀ ਬਣਦੀ ਹੈ ਠੀਕ ਹੈ ਸਰ ਕਿਸਾਨੀ ਦੇ ਆਰਥਿਕ ਮੁੱਦਾ ਬਣੇਗਾ ਠੀਕ ਕਿਉਂ ਨਹੀਂ ਕਰਦੇ ਮੈਨੂੰ ਪਤਾ ਨਹੀਂ ਠੀਕ ਹੈ ਕਾਂਗਰਸ ਲੀਡਰਾਂ ਬਾਰੇ FIR ਬਾਰੇ ਉਹ ਕੀ ਚਾਹੁੰਦੇ ਨੇ ਕਿ ਅਰੈਸਟ ਕਰ ਲਿਆ ਜਾਵੇ ਠੀਕ ਹੈ ਬਲੀਵਾਲ ਜੀ ਸਾਹਿਬ ਠੀਕ ਹੈ ਬਲੀਵਾਲ ਜੀ FIR ਵਾਲੇ ਸਵਾਲ ਦਾ ਪਹਿਲਾਂ ਜਵਾਬ ਦੇ ਦਿਓ ਸਰ ਮੈਂ FIR ਦੀ ਗੱਲ ਇਸ ਕਰਕੇ ਕੀਤੀ ਜਦੋਂ ਲੱਖਾ ਇੱਥੇ ਫਿਰਦਾ ਸੀਗਾ ਬਠਿੰਡਾ ਰੈਲੀ 'ਚ ਉਦੋਂ ਬੁਰਾ ਨੈਸ਼ਨਲ ਮੀਡੀਆ ਨੇ ਇਸ਼ੂ ਕ੍ਰੀਏਟ ਕੀਤਾ ਮੈਂ ਤਾਂ ਲੋਕਾਂ ਦੀ ਗੱਲ ਆਖੀ ਹੈ ਕਿ ਲੋਕ ਤਾਂ ਇਹ ਗੱਲਾਂ ਵੀ ਕਰ ਰਹੇ ਆ ਕਿ ਜਹਾਜ਼ ਚੜ ਕੇ ਚਲੇ ਗਏ ਜਿਹੜੀ ਕਿ ਸੈਂਟਰਲ ਫੋਰਸ ਦੇ ਥੱਲੇ ਆਉਂਦੀਆਂ ਚੀਜ਼ਾਂ ਸਰ ਸਰ ਬਲੀਵਾਲ ਜੀ ਜ਼ਿਆਦਾ ਵੀ ਨੋਟ ਹੈ ਕਿਸਾਨ ਆਗੂ ਨਹੀਂ ਸਰ ਨਹੀਂ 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 ਮੈਂ ਉਹੀ ਗੱਲ ਦੱਸ ਰਿਹਾ ਬਿਲਕੁਲ ਕਲੀਅਰ ਕਿਸੇ ਲੀਡਰ ਨੇ ਗੱਲਾਂ ਕਰਨ ਦੀ ਗੱਲ ਆਖੀ ਹੈ ਲੋਕਾਂ ਨੇ ਗੱਲਾਂ ਇਹ ਨਹੀਂ ਕਰਨ ਵਾਲੇ ਕਿ ਤੁਸੀਂ ਮੰਨਦੇ ਹੋ ਕਿ ਤੁਸੀਂ ਮੰਨਦੇ ਹੋ ਕਿ 26 ਜਨਵਰੀ ਦੀ FIR ਜਿਹੜੀ ਬੀਜੇਪੀ ਦੀ ਪੁਲਿਸ ਨੇ ਕੀਤੀ ਉਹ ਠੀਕ ਕੀਤੀ ਹੈ ਤੇ ਉਹਦੇ ਚ ਅਰੈਸਟ ਕਰ ਲੈਣਾ ਚਾਹੀਦਾ मैं गल क्लीयर करूंगा थोड़े तो बलीवाल जी यह कांग्रेस का सवाल है FIR वाला जां कांग्रेस हुण लोकां दा सहारा लेके सवाल उछाल रही है मैं एक गल की है कि जिवें इन्होंने गल्लां रखियां ने मैं तां ओवें ओ लोकां दे जिहड़ा सर लोक केड़े लोक सर बलीवाल जी केड़े लोक बलीवाल जी केड़े लोक सर मैनूं लोक लोक दस्सो बहुत लोक ने बहुत लोक ने बीजेपी वाले लोक जां कांग्रेस वाले लोक बीजेपी वाले लोक जां कांग्रेस वाले लोक
ਬੀਜੇਪੀ ਕਹਿ ਮੇਰੀ ਰਹੀ ਹੈ ਨਾ ਅਰੈਸਟ ਬੇਨਤੀ ਕਰੋ। ਹੈ ਜੋਗਿੰਦਰ ਯਾਦਵ ਵਰਗਿਆਂ ਦੇ ਉੱਪਰ ਇਹਨਾਂ ਗੱਲਾਂ ਦਾ, ਬਥੇਰੇ ਲੋਕ ਕਹਿ ਰਹੇ ਆ ਕਿ ਉਹਦਾ ਚਲੋ ਨੁਕਸਾਨ ਹੀ ਹੈ ਨਹੀਂ, ਠੀਕ ਹੈ ਬਲੀ ਬਾਜੀ, ਬੈਠੀਏ ਨੇ ਚਲੋ ਇੱਕ ਮਿੰਟ ਇੱਕ ਮਿੰਟ ਪਲੀਜ਼ ਗੁਦਾਰਾ ਸਾਹਿਬ ਇੱਕ ਮਿੰਟ ਗਾਂਧੀ ਪਰਿਵਾਰ ਦੇ ਕੋਸ਼ਿਸ਼ ਕਰੋਗੇ ਤੇ ਬਾਕੀ ਚੀਜ਼ਾਂ ਦੇ ਕੋਸ਼ਿਸ਼ ਕਰੋਗੇ ਬਲੀ ਬਾਜੀ ਜੋਗਿੰਦਰ ਕਹਿੰਦੇ ਤੇ ਹਜ਼ਾਰ ਕੁਐਸਚਨ ਕਰੋ, ਤੁਸੀਂ ਐਫਆਈਆਰ ਬਾਰੇ ਦੱਸੋ ਨਾ। ਮੈਂ ਐਫਆਈਆਰ ਜੋਗਿੰਦਰ ਯਾਦਵ ਦੀ ਉਹ ਗੱਲ ਕੀਤੀ ਆ ਇੱਕ ਮਿੰਟ ਪਲੀਜ਼ ਅੱਜ ਕੱਲੇ ਇੱਕ ਮਿੰਟ ਗੁਦਾਰਾ ਸਾਹਿਬ ਇੱਕ ਬਲੀਵਾਲ ਜੀ ਅੱਜ ਵੀ ਚੜੇ ਇੱਕ ਮਿੰਟ ਸੈਲੈਂਡਰ ਗਏ ਸਾਡੇ ਰਾਜ ਦੀ ਹੋ ਜਾ ਮੈਂ ਗੱਲ ਹੀ ਨਹੀਂ ਕੀਤੀ ਇੱਕ ਮਿੰਟ ਬਲੀਵਾਲ ਜੀ ਇੱਕ ਮਿੰਟ ਪਲੀਜ਼ ਇੱਕ ਮਿੰਟ ਪਲੀਜ਼ ਮੈਂ ਜੋਗਿੰਦਰ ਯਾਦਵ ਗੁਦਾਰਾ ਸਾਹਿਬ ਗੁਦਾਰਾ ਸਾਹਿਬ ਇੱਕ ਮਿੰਟ ਬਾਰਡਰ ਤੇ ਸ਼ਾਹਜਹਾਂ ਬਾਰਡਰ ਇੱਕ ਮਿੰਟ ਪਲੀਜ਼ ਇੱਕ ਮਿੰਟ ਬਲੀਵਾਲ ਜੀ ਇੱਕ ਮਿੰਟ ਰੋਜੋ ਸਾਹਿਬ ਬਲੀਵਾਲ ਜੀ ਇੱਕ ਮਿੰਟ ਰੋਜੋ ਬਲੀਵਾਲ ਜੀ ਇੱਕ ਮਿੰਟ ਗੁਦਾਰਾ ਸਾਹਿਬ ਇੱਕ ਮਿੰਟ ਪਲੀਜ਼ ਗੁਦਾਰਾ ਸਾਹਿਬ ਅਰੇ ਯਾਰ ਗੱਲ ਸਮਝੋ ਗੱਲ ਸਮਝੋ ਇੱਕ ਮਿੰਟ ਗੁਦਾਰਾ ਸਾਹਿਬ ਪਲੀਜ਼ ਨਹੀਂ ਹੋਈਦਾ ਜੋ ਸੱਚਾ ਲੋਕਾਂ ਨੂੰ ਪਤਾ ਬਲੀਵਾਲ ਜੀ ਇੱਕ ਮਿੰਟ ਇੱਕ ਮਿੰਟ ਮੇਰਾ ਸਵਾਲ ਲੈ ਲਓ ਬਲੀਵਾਲ ਜੀ ਸਾਨੂੰ ਪਤਾ ਹੈ ਕਿ ਮੈਨੂੰ ਬਲੀਵਾਲ ਜੀ ਇੱਕ ਮਿੰਟ ਪਲੀਜ਼ ਬਲੀਵਾਲ ਜੀ ਇੱਕ ਮਿੰਟ ਹਾਂ ਮਿਸਟਰ ਸੋਢੀ ਬੋਲੋ ਫਟਾਫਟ ਕੇਪੀ ਸਿੰਘ ਜੀ ਮੇਰਾ ਕਹਿਣਾ ਇਹ ਹੈ ਕਿ ਜਿਹੜਾ ਕਿਸਾਨੀ ਮੁੱਦਾ ਹੈ ਉਹਦੇ ਉੱਤੇ ਰਾਜਨੀਤੀ ਹੋ ਰਹੀ ਹੈ ਪੂਰੀ ਡਟ ਕੇ ਵਿਰੋਧੀ ਪਾਰਟੀਆਂ ਵੱਲੋਂ ਜਿਹੜੀਆਂ ਸਾਡੀਆਂ ਹੈਗੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ 2019 ਦੇ ਵਿੱਚ ਵੀ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਵੇਖ ਲਿਆ, ਜ਼ੋਰ ਲਾ ਕੇ ਹੋ ਕੇ ਜ਼ੋਰ ਲਾ ਕੇ ਵੇਖ ਲਿਆ। ਮੈਂ ਤੁਹਾਨੂੰ ਅੱਜ ਬੜੇ ਵਿਸ਼ਵਾਸ ਨਾਲ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਸਭ ਕਾ ਸਾਥ ਸਭ ਕਾ ਵਿਕਾਸ ਸਭ ਕਾ ਵਿਸ਼ਵਾਸ ਦੇ ਨਾਂ ਤੇ ਲੜ ਰਹੀ ਹੈ ਔਰ ਬੰਗਾਲ ਦੇ ਵਿੱਚ ਅਸੀਂ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਉਣੀ ਹੈ। ਠੀਕ ਠੀਕ ਹੈ ਬਲੀਵਾਲ ਜੀ, ਇੱਕ ਸਵਾਲ ਦਾ ਜਵਾਬ ਦੇ ਦਿਓ ਬਲੀਵਾਲ ਜੀ ਕਿਰਪਾ ਕਰਕੇ, ਫੋਕਸ ਇਸੇ ਸਵਾਲ ਤੇ ਕਰਿਓ ਬਲੀਵਾਲ ਜੀ। ਬਲੀਵਾਲ ਜੀ ਤੁਸੀਂ ਕਿਹਾ ਯੋਗਿੰਦਰ ਯਾਦਵ ਬਾਰੇ ਕਿਹਾ ਜਾ ਰਿਹਾ ਕੁਛ ਸਪੈਟ ਕਰ ਰਹੇ ਇਹ ਅੰਦੋਲਨ ਦੇ ਵਿੱਚ, ਇੱਕ ਵਾਰ ਤੁਸੀਂ ਕਹਿ ਰਹੇ ਹੋ ਕਿਸਾਨ ਨਹੀਂ ਹੈਗੇ। ਬਲੀਵਾਲ ਜੀ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਨੂੰ ਬੈਠਕ ਵਿੱਚ ਨਹੀਂ ਆਉਣ ਦਿੱਤਾ, ਇਹਦਾ ਮਤਲਬ ਬੀਜੇਪੀ ਦੀ ਭਾਸ਼ਾ ਬੋਲਦੇ ਪਏ ਤੁਸੀਂ, ਕੇਂਦਰ ਦੀ ਭਾਸ਼ਾ ਬੋਲਦੇ ਪਏ ਬਲੀਵਾਲ ਜੀ। ਮੇਰੀ ਬੇਨਤੀ ਹੈ ਯੋਗਿੰਦਰ ਯਾਦਵ ਦਾ ਜੋ ਸੰਗਠਨ ਹੈ ਉਹ ਕਿਸਾਨ ਸੰਗਠਨ ਇੱਕ ਮਿੰਟ ਪਲੀਜ਼ ਇੱਕ ਮਿੰਟ ਗੁਦਾਰਾ ਸਾਹਿਬ, ਕਿਹੜੀ ਗੱਲ ਹੈ ਜੇ ਆਪਾਂ ਸਵਰਾਜ ਇੰਡੀਆ ਦੀ ਗੱਲ ਕਰ ਰਹੇ ਹਾਂ, ਸਵਰਾਜ ਇੰਡੀਆ ਕਿਸਾਨ ਅੰਦੋਲਨ ਦਾ ਹਿੱਸਾ ਹੀ ਹੈ ਨੀਗਾ, ਜਿਹੜੀਆਂ 32 ਜੱਥੇ ਬੰਦਿਆਂ ਨਾਲ ਸਾਡੀ ਗੱਲ ਹੁੰਦੀ ਆ ਉਹ ਕਿਸਾਨ ਜਥੇਬੰਦੀ ਹੈ ਨੀਗੀ। ਕਿਸਾਨ ਸੰਗਠਨ ਕਿਸਾਨ ਅੰਦੋਲਨ ਜਿਹੜਾ ਹੈ 2015 ਤੋਂ ਠੀਕਰੀਵਾਲ ਪੰਜਾਬ ਤੋਂ ਜਿਹਨਾਂ ਟਰੈਕਟਰ ਯਾਤਰਾ ਸ਼ੁਰੂ ਕੀਤੀ, 50,000 ਬੰਦੇ ਦੀ ਸ਼ਾਹਜਹਾਂਪੁਰ ਦਾ ਬਾਰਡਰ ਰੋਕਣ ਵਾਲੀ ਗੱਲ ਪੁੱਛੀ ਆ ਤੁਹਾਨੂੰ, ਬਲੀਵਾਲ ਜੀ ਕਿਰਪਾ ਕਰਕੇ ਆਪਾਂ ਇਹ ਪਤਾ ਕਰ ਲਈਏ ਵੀ ਉਹਨਾਂ ਦਾ ਕਿਸਾਨ ਸੰਘਰਸ਼ ਦੇ ਵਿੱਚ ਰੋਲ ਕੀ ਹੈਗਾ, ਉਹਨਾਂ ਦਾ ਕੋਈ ਜੈ ਕਿਸਾਨ ਅੰਦੋਲਨ ਦਾ ਨਾਮ ਦਾ ਉਹਨਾਂ ਨੇ ਆਪਣੀ ਸੰਘਰਸ਼ ਵਿੱਢਿਆ ਸੀ ਪੰਜਾਬ 'ਚੋਂ, ਨਹੀਂ ਵਿੱਢਿਆ ਸੀਗਾ। ਜੇ ਸਰ ਆਪਾਂ ਨੂੰ ਇਹ ਤੱਥ ਨਹੀਂ ਪਤਾ ਬਲੀਵਾਲ ਜੀ, ਫਿਰ ਆਪਾਂ ਨੂੰ ਇਹ ਕਹਿਣ ਦਾ ਵੀ ਕੋਈ ਹੱਕ ਨਹੀਂ ਗਾ ਵੀ ਉਹ ਕਿਸਾਨ ਹੈ ਜਾਂ ਨਹੀਂ ਹੈ। ਬਲੀਵਾਲ ਜੀ ਦੇਖੋ ਬੇਨਤੀ ਇਹ ਹੈ ਜੀ ਕਿ ਗੱਲ ਲੋਕਾਂ ਦੀ ਗੱਲ ਕਰੀਏ, ਸਰ ਲੋਕਾਂ ਦੀ ਗੱਲ ਕਿਉਂ ਕਰ ਰਹੇ ਹੋ ਤੁਸੀਂ ਸਾਰੇ, ਇੱਕ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਹੋ ਬਲੀਵਾਲ ਜੀ, ਤੁਸੀਂ ਆਪਦੇ ਦਮ ਤੇ ਕਿਉਂ ਨਹੀਂ ਕਹਿੰਦੇ ਸਰ? ਮੈਂ ਕਹਿ ਰਿਹਾ ਸਾਰੇ ਗੱਲ ਗੱਲ ਸੱਚੀ ਵੀ ਰੱਖੂਗਾ, ਗੱਲ ਮੈਂ ਠੀਕ ਵੀ ਰੱਖੂਗਾ ਨਾ, ਜੇ ਮੇਰੀ ਸਭ ਲੋਕਾਂ ਦਾ ਸਾਰਾ ਕਿਉਂ ਲਾ ਰਹੇ ਬਲੀਵਾਲ ਜੀ, ਸਿੱਧਾ ਕਹੋ ਨਾ ਬਲੀਵਾਲ ਜੀ, ਸਿੱਧਾ ਕਹੋ, ਸਿੱਧਾ ਕਿਉਂ ਨਹੀਂ ਕਹਿੰਦੇ ਕਾਂਗਰਸ ਕਹਿੰਦੀ ਜੋਗਿੰਦਰ ਯਾਦਵ ਫਰੌਡ ਹੈ? ਕਹੋ ਸਰ, ਮੈਂ ਕਿਉਂ ਮੇਰੀ ਗੱਲ ਸੁਣੋ, ਫਿਰ ਸਰ ਲੋਕਾਂ ਦਾ ਸਾਰਾ ਕਿਉਂ ਲਈ ਜਾਂਦੇ? ਹਰ ਗੱਲ ਤੇ ਲੋਕਾਂ ਦਾ ਸਾਰਾ ਲਈ ਜਾਂਦੇ ਆਪਾਂ, ਚਲੋ ਠੀਕ ਹੈ ਸਰ, ਆਪਾਂ ਆਪਾਂ ਮੁੱਦੇ ਤੋਂ ਪਾਸੇ ਹੋ ਗਏ ਜੀ, ਪਾਸੇ ਹੋ ਗਏ, ਮੁੱਦੇ ਤੋਂ ਵਾਪਸ ਹੋਣੇ ਸਰ, ਵਾਪਸ ਹੋਣੇ, ਪਲੀਜ਼ ਪਲੀਜ਼ ਬਲੀਵਾਲ ਜੀ ਗੁਦਾਰਾ ਸਾਹਿਬ, ਭੋਗਲ ਸਾਹਿਬ ਲਾਸਟ ਮਿੰਟ ਇੱਕ ਮਿੰਟ ਪਲੀਜ਼ ਇੱਕ ਮਿੰਟ ਗੁਦਾਰਾ ਸਾਹਿਬ ਇੱਕ ਮਿੰਟ ਠੀਕ ਹੈ ਠੀਕ ਹੈ ਗੁਦਾਰਾ ਸਾਹਿਬ ਇੱਕ ਮਿੰਟ ਪਲੀਜ਼ ਗੁਦਾਰਾ ਸਾਹਿਬ, ਭੋਗਲ ਸਾਹਿਬ ਆਪਾਂ ਮੁੱਦੇ ਤੋਂ ਥੋੜ੍ਹਾ ਜਿਹਾ ਪਾਸੇ ਹਟ ਗਏ ਸੀ, ਜੋਗਿੰਦਰ ਯਾਦਵ ਫੋਕਸ ਹੋ ਗਏ ਸੀਗੇ। ਮੇਰਾ ਸਵਾਲ ਹੈ ਭੋਗਲ ਸਾਹਿਬ, ਇਹ ਇਸ ਸਿਆਸੀ ਦੰਗਲ ਦੇ ਵਿੱਚ ਕਿਸਾਨ ਕਿਹਦੇ ਲਈ ਕਿਹੜੀ ਜ਼ਮੀਨ ਤਿਆਰ ਕਰ ਰਹੇ ਆ ਸਰ? ਉੱਥੇ ਕਿਸਾਨ ਆਪਦੇ ਲਈ ਕੋਈ ਜ਼ਮੀਨ ਤਿਆਰ ਕਰ ਰਹੇ ਕਿ ਨਹੀਂ ਕਰ ਰਹੇ, ਜਾਂ ਇਹ ਸਿਆਸੀ ਪਾਰਟੀਆਂ ਕਿਸਾਨਾਂ ਦੇ ਜ਼ਰੀਏ ਇੱਕ ਵਾਰ ਫਿਰ ਫਾਇਦਾ ਲੈ ਜਾਣਗੀਆਂ? ਭੋਗਲ ਸਾਹਿਬ ਲਾਸਟ ਸਵਾਲ ਹੈ ਸਰ। ਦੇਖੋ ਕਿਸਾਨ ਆਪਣਾ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਤਿਆਰ ਕਰ ਰਹੇ ਨੇ, ਜੋ ਸਾਡੇ ਦੇਸ਼ ਦਾ ਜਿਹੜਾ ਮੱਧ ਵਰਗ ਹੈਗਾ, ਲੋਅਰ ਮਿਡਲ ਕਲਾਸ ਹੈਗੀ, ਆਮ ਲੋਕਾਂ ਦੀ ਸਰਵਾਈਵਲ ਦੇ ਲਈ ਜ਼ਮੀਨ ਤਿਆਰ ਕਰ ਰਹੇ ਨੇ। ਇਹ ਵੀ ਸੱਚ ਹੈ ਕਿ ਸਿਆਸੀ ਪਾਰਟੀਆਂ ਉਹਨਾਂ ਦੇ ਸੰਘਰਸ਼ ਦਾ ਲਾਹਾ ਲੈਣ ਦੇ ਲਈ ਵੀ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੀਆਂ, ਮਾਈਨਸ ਬੀਜੇਪੀ, ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਨਾਲ ਫਲਰਟ ਕਰਦੀਆਂ ਨਜ਼ਰ ਆਈਆਂ। ਕੇਜਰੀਵਾਲ ਨੇ ਵੀ ਕੀਤਾ, ਸੂਨਰ ਆਰ ਲੇਟਰ ਕਾਂਗਰਸ ਦੀ ਲੀਡਰਸ਼ਿਪ ਵੀ ਗਈ, ਪ੍ਰਿਯੰਕਾ ਗਾਂਧੀ ਵੀ ਗਈ, ਰਾਹੁਲ ਵੀ ਕਿਤੇ ਨਾ ਕਿਤੇ ਗਏ, ਤਾਂ ਕੋਸ਼ਿਸ਼ ਤਾਂ ਉਹ ਸਾਰੀ ਜਾਰੀ ਹੈ।
कि किसी तरीके नाल इस जिहड़ा मोमेंटम है उसका फायदा उठाया जाए। लेकिन ये इस तरह हैगा कि जिहड़ी भी साड़ी जो भी साड़ी नेचर ऑफ पॉलिटिक्स है उहदे च हमेशा इदां हुंदा रहा। हुण जदों उहनां ने इंडिया अगेंस्ट करप्शन का जिहड़ा सारा अंदोलन चलिया दिल्ली दे विच अन्ना हजारे की अगवाई विच, उस अंदोलन का लाहा भी इसे तरह ही लिया गया सीगा। मामला करप्शन का सी, लेकिन आर एस एस बीजेपी बिल्कुल उहनां दे विच शामिल होकर उन्होंने उसनों एंटी कांग्रेस का रूप दे दिता। सो यही चीज़ हुण भी हो रही है कि उस अंदोलन का फायदा उठाने की कोशिश पूरी तरह कर रही है पोलिटिकल पार्टीज। मोदी ममता लई कोई चैलेंज हैगा कोई या नहीं हैगा उत्थे? ममता लई चैलेंज जिहड़ा हैगा वह ठीक है, ममता लई सीधा चैलेंज जिहड़ा हैगा वह बीजेपी है। ममता लई सीधा चैलेंज जिहड़ा हैगा मोदी है, जिहड़ा फेस है इस वेले बीजेपी का, वह चैलेंज तो हैगा। लेकिन उस चैलेंज नूं जिहड़ा हैगा किस तरीके नाल लड़ना, वह स्ट्रैटेजी सारी जिहड़ी हैगी उस दे विच किसान अंदोलन का रोल हमेशा रहेगा। यह मेरी विश्वास हैगा पूरा कि उस ग्राउंड तैयार करने दे विच उहदा बहुत बड़ा रोल होगा। ठीक है, जित हार सर तुसीं ममता बैनर्जी जित हार मन्नोगे ते इधर मिस्टर मोदी दी मन्नोगे या बीजेपी या टीएमसी दी मन्नोगे? नहीं, बिल्कुल यह क्योंकि व्यक्तियों के खिलाफ सारी जिहड़ी है लड़ाई हो रही है। जे उत्थे ममता जे उत्थे टीएमसी जितती है तो जाहिर है कि ममता की जित होएगी, तो जे हार हुंदी है तो मोदी की हार होएगी। इसनू मनना पएगा, असीं जिन्ना मर्जी इस तो मुनकर हो जाइए, सच्चाई यही है कि दो चेहरियां दे विचकार लड़ाई हो रही है, वह दो स्ट्रगल का फेस बने हुए हैं तो उन्होंने नाल ही जित हार जुड़ी जुड़ी। चलो बहुत धन्यवाद भोगल साहब, तुहाडा दयाल सोढ़ी, तुहाडा बहुत धन्यवाद बलीवाल जी, तुहाडा बहुत धन्यवाद रजीव द्वारा, तुहाडा बहुत धन्यवाद। हालांकि थोड़ा जिहा असीं मुद्दे तो पासे चले गए सी, जिवें मुद्दे तो पासे ये चोणां दा प्रचार चल रहा, पर मोदी ममता दे विचाले मुद्दे किहड़े है कि सवाल यही है, तो मुद्दों के विचाले मंदिर का मुद्दा खड़ा करके इस सारे सवालों को दबाने की कोशिश भी की जा रही है। सब तो वड्डा सवाल ढिड का हुंदा, पेट का सवाल हुंदा, तो उस पेट के खिलाफ लड़ाई सियासत लड़ रही पी है, कि सियासत लड़ती पी फैसला तुसी करना देखना तुसी है, पर पेट के सामने कारपोरेट खड़ा तो उस सब के विचाले इस जिहड़ी सियासत हो रही है तो किसान खड़ा, तुसी किनू देखना किनू वोट पानी है फैसला तुसी करना, चैलेंज तुहाडे अगे खड़े है। बहुत धन्यवाद।